ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਬੜਾ ਗਹਿਮਾ-ਗਹਿਮੀ ਵਾਲਾ ਮਾਹੌਲ ਹੈ। ਪੰਜਾਬ ਸਰਕਾਰ ਵੱਲੋਂ ਬੇਅਦਬੀਆਂ ਵਿਰੋਧੀ ਜਿਹੜਾ ਸਖਤ ਖਰੜਾ ਬਿੱਲ ਪੇਸ਼ ਕੀਤਾ ਜਾ ਰਿਹਾ ਹੈ। ਇੱਕ ਬੰਨੇ ਸਰਕਾਰ ਹੈ, ਦੂਜੇ ਬੰਨੇ ਵਿਰੋਧੀ ਧਿਰਾਂ ਨੇ। ਕਹਿੰਦਾ ਭਾਵ ਕਿ ਬੇਅਦਬੀਆਂ ਵਿਰੋਧੀ ਜਿਹੜਾ ਖਰੜਾ ਬਿੱਲ ਹੈ, ਇਹਦਾ ਇਤਿਹਾਸ ਕੀ ਹੈ, ਪਿਛੋਕੜ ਕੀ ਹੈ ਤੇ ਹੁਣ ਤੱਕ ਇਹਦੇ ਉੱਤੇ ਕੀ ਕੁਛ ਹੋਇਆ। ਕਹਿੰਦਾ ਭਾਵ ਕਿ ਇਤਿਹਾਸਿਕ ਪੱਖ ਤੇ ਧਾਰਮਿਕ ਪੱਖ, ਇਸ ਸਾਰੇ ਮਾਮਲੇ ਸੰਬੰਧੀ ਖਾਸ ਤੌਰ ਤੇ ਸਾਡੇ ਨਾਲ ਚਰਚਾ ਲਈ ਜੁੜੇ ਹੈ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਪਿਆਰੀ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਚੈਨਲ ਈ ਮਿਸ਼ਨ ਪੰਜਾਬੀ ਨੂੰ ਡਾਕਟਰ ਸਾਹਿਬ ਤੁਹਾਡਾ ਵੈਲਕਮ, ਸਵਾਗਤ ਜੀ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ, ਜਿਹੜਾ ਬੇਅਦਬੀਆਂ ਦਾ ਮਾਮਲਾ ਪੰਜਾਬ ਦੇ ਵਿੱਚ 2015 ਤੋਂ ਇੱਕ ਵੱਡੇ ਪੱਧਰ ਉੱਤੇ ਰਾਜਨੀਤੀ ਦੇ ਕਹਿ ਸਕਦੇ ਹਾਂ ਕਿ ਬੋਰਡ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਇੱਕ ਵੱਡਾ ਫਲ ਲੱਗਿਆ ਹੋਇਆ। ਬੜੇ ਵੱਡੇ ਪੱਧਰ ਉੱਤੇ ਇਹਦੇ 'ਤੇ ਪਿਛਲੇ ਸਮੇਂ ਤੋਂ ਰਾਜਨੀਤੀ ਹੁੰਦੀ ਰਹੀ ਹੈ, ਸਰਕਾਰਾਂ ਵੀ ਬਦਲਦੀਆਂ ਰਹੀਆਂ ਨੇ ਅਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਇਹਦੀ ਪਿਛਲੇ ਸਮੇਂ ਵੀ ਗੂੰਜ ਪੈਂਦੀ ਰਹੀ ਹੈ, ਜਿਵੇਂ ਕਿ ਅੱਜ ਪੈ ਰਹੀ ਹੈ। ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਬੇਅਦਬੀਆਂ ਵਿਰੋਧੀ ਖਰੜਾ ਬਿੱਲ ਪੇਸ਼ ਕੀਤਾ ਜਾ ਰਿਹਾ, ਕਿਵੇਂ ਦੇਖਦੇ ਆ ਇਹਦੇ ਵੱਖ-ਵੱਖ ਪੱਖ ਪਹਿਲੂ ਜੀ ਡਾਕਟਰ ਸਾਹਿਬ? ਦੇਖੋ ਬਿੰਦਰ ਸਾਹਿਬ, ਇਹ ਜੇ ਪਰਛਾਈ ਹੈ, ਇਹ ਸਿਆਸੀ ਪਾਰਟੀਆਂ ਨੂੰ ਤਾਂ ਜੋ ਇਹਨੇ ਡੰਗ ਮਾਰਨਾ ਹੈ। ਇਹ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀ ਰੂਹਾਨੀਅਤ ਨੂੰ, ਪੰਜਾਬ ਦੀ ਇਨਸਾਨੀਅਤ ਨੂੰ ਵੀ ਡੰਗ ਮਾਰ ਰਹੀ ਹੈ। ਇਹਦੇ ਵਿੱਚ ਜਿਹੜੀਆਂ ਪੰਜਾਬੀ ਵਿਰੋਧੀ, ਪੰਜਾਬ ਵਿਰੋਧੀ, ਲੋਕ ਵਿਰੋਧੀ ਸ਼ਕਤੀਆਂ ਨੇ, ਉਹ ਤਕੜੀਆਂ ਹੋ ਰਹੀਆਂ ਨੇ। ਤੇ ਪਰ ਇਹ ਜਿਹੜਾ ਜ਼ਿੰਮੇਵਾਰੀ ਹੈ ਇਹਦੀ, ਇਹ ਸਾਡੇ ਆਪਣੇ ਜਿਹੜੇ ਸਿਆਸਤਦਾਨ ਨੇ, ਮੈਂ ਕਹਾਂਗਾ ਉਹਨਾਂ ਦੀ, ਉਹ ਕਿਸੇ ਵੀ ਪਾਰਟੀ ਚੋਂ ਗੱਲਾਂ ਜਿੰਨੀਆਂ ਮਰਜ਼ੀ ਮਾਰਨ ਜੀ। ਤੇ ਬਾਬੇ ਨੇ ਕਿਹਾ ਦੱਦਾ ਦੋਸ ਦੇਊ ਕਿਸੇ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਤੀਜਾ ਵਰਜਣਾ। ਦੂਜਿਆਂ ਨੂੰ ਕਾਹਦਾ ਦੋਸ਼ ਦੇਣਾ? ਜੇ ਅਸੀਂ ਦੇਖੀਏ, ਇੱਕ ਤਾਂ ਜਿਹੜੀ ਗੱਲ ਦੇ ਉੱਤੇ ਤੁਸੀਂ ਸਮਝ ਲਿਆ ਵੀ ਸਾਡੀ ਇੱਜ਼ਤ ਹੈ, ਜੇ ਤੁਹਾਡਾ ਵਿਰੋਧੀ ਉਹ 'ਚ ਹਮਲਾ ਕਰ, ਜਿਵੇਂ ਜੇ ਅਸੀਂ ਹੱਡਿਆਂ ਵੇਲੇ ਤੋਂ ਵੀ ਲਈਏ, ਜਿੰਨੇ ਫਸਾਦ ਹੁੰਦੇ ਨੇ ਉਹ 'ਚ ਔਰਤਾਂ ਤੇ ਹਮਲਾ ਕਰਿਆ ਜਾਂਦਾ ਹੈ, ਨੌਜਵਾਨ ਲੜਕੀਆਂ ਤੇ ਕਰਿਆ ਜਾਂਦਾ ਹੈ, ਕਿਉਂਕਿ ਔਰਤ ਨੂੰ ਘਰ ਦੀ ਇੱਜ਼ਤ ਸਮਝਿਆ ਜਾਂਦਾ ਹੈ। ਤੇ ਉਹ ਕਹਿੰਦੇ ਚੰਗਾ, ਇਹਨਾਂ ਦੀ ਇੱਜ਼ਤ ਆਪਾਂ ਮਿੱਟੀ 'ਚ ਰੋੜਨੀ ਹੈ। ਏਦਾਂ ਹੀ ਰੂਹਾਨੀਅਤ ਵਾਸਤੇ ਆਪਦੇ ਧਰਮ ਨੂੰ ਸਮਝਿਆ ਜਾਂਦਾ, ਉਹਦੇ ਉੱਤੇ ਉਹ ਕਹਿੰਦੇ ਚੰਗਾ ਫਿਰ ਅਸੀਂ ਇਹਨੂੰ। ਕੋਈ ਜ਼ਮਾਨਾ ਸੀ ਜਦ ਅਸੀਂ ਧਰਮ ਨੂੰ ਕਰਮਕਾਂਡ 'ਚ ਨਹੀਂ ਪਾਇਆ ਸੀ, ਖਾਸ ਕਰਕੇ ਸਿੱਖ ਧਰਮ। ਉਦੋਂ ਕੋਈ ਇਹੋ ਜਿਹੇ ਸਵਾਲ ਨਹੀਂ ਆਉਂਦੇ ਸੀ। ਅੱਜ ਅਸੀਂ ਬਹੁਤ ਸਾਰੀਆਂ, ਕਿਉਂਕਿ ਚਾਹੇ ਉਹ ਸਟੇਟ ਉਹਦੇ 'ਚ ਭੂਮਿਕਾ ਮੈਂ ਕਹਾਂਗਾ, ਇਹੋ ਜਿਹੀਆਂ ਕਮੇਟੀਆਂ, ਇਹੋ ਜਿਹਾ ਵਿਪਰਵਾਦੀ ਸੋਚ ਬਣਾਤੀ ਸਿੱਖੀ 'ਚ ਵੀ ਆਹ ਵੀ ਅਪਵਿੱਤਰ, ਆਹ ਵੀ ਪਵਿੱਤਰ। ਸੁੱਚ ਭਿੱਟ ਜਿਹੜੀ ਸਿੱਖੀ 'ਚ ਨਹੀਂ ਸੀ ਉਹ ਅਸੀਂ ਬਣਾਤੀ। ਜੇ ਅਸੀਂ ਸੁੱਚ ਭਿੱਟ ਬਣਾਤੀ, ਉਹਦੇ ਦੋ ਨੁਕਸਾਨ ਹੋਏ ਨੇ ਵੱਡੇ। ਇੱਕ ਤਾਂ ਨੁਕਸਾਨ ਹੋਇਆ ਹੈ ਕਿ ਗੁਰਬਾਣੀ ਤੋਂ ਲੋਕਾਂ ਨੂੰ ਦੂਰ ਕਰਤਾ। ਜਿਹੜੇ ਨਵੇਂ ਬੱਚਿਆਂ ਨੇ, ਚਾਹੇ ਸਿੱਖ ਨੇ, ਚਾਹੇ ਹਿੰਦੂ ਨੇ, ਚਾਹੇ ਕੋਈ ਵੀ ਨੇ, ਉਹਨਾਂ ਨੇ ਗੁਰਬਾਣੀ ਨੂੰ ਸਮਝਣਾ ਸੀ, ਜੇ ਸਮਝ ਕੇ ਅੱਗੇ ਆਉਣਾ ਸੀ ਨਾਲ, ਜਾਂ ਘੱਟੋ ਘੱਟ ਘਿਰਣਾ ਨਹੀਂ ਕਰਨੀ ਸੀ ਦੂਜੇ ਧਰਮ ਨੂੰ, ਇਹ ਸਮਝਣਾ ਸੀ ਵੀ ਸਿੱਖ ਧਰਮ ਕਿੰਨਾ ਚੰਗਾ, ਸਿੱਖ ਫਲਸਫਾ, ਉਹ ਬੰਦ ਕਰਤਾ ਸੀ ਇੱਕ ਕਿਸਮ ਦਾ। ਤੇ ਦੂਜਾ, ਅਸੀਂ ਫਿਰ ਉਹ ਅਖਬਾਰਾਂ 'ਚ ਹੋਰ 'ਚ ਹੁਣ ਇਹ ਬੇਅਦਬੀ ਦੀ ਗੱਲ ਕਰਦੇ ਨੇ, ਮਤਲਬ ਕਿਹਨੂੰ ਬੇਅਦਬੀ ਕਹਿਣਗੇ? ਇਹ ਵੱਡਾ ਸਮੱਸਿਆ ਹੈ। ਇਹ ਨਵਾਂ ਜਾਣ ਕੇ ਲੈ ਕੇ ਆਏ ਨੇ, ਲੋਕਾਂ ਨੂੰ ਦਿਖਾਵੇ, ਕਿਉਂਕਿ ਇਹਨਾਂ ਨੇ ਜਿਹੜੀਆਂ ਐਲਾਨ ਕਰਕੇ ਬੇਅਦਬੀਆਂ ਕਰੀਆਂ ਗਈਆਂ, ਉਹਨਾਂ ਤੋਂ ਕੁਛ ਨਹੀਂ ਕਿਹਾ, ਤਾਂ ਕੇਸ ਉਦਾਂ ਹੀ ਚੱਲੀ ਜਾ ਰਹੇ ਨੇ। ਔਰ ਜਿਹੜੇ ਇਹ ਕਹਿੰਦੇ ਨੇ ਅਕਾਲੀ ਕਿ ਜੀ ਸਾਡੇ ਵਾਲੇ ਖਰੜਾ ਚੁੱਕੇ ਲਿਆਂਦਾ ਇਹਨਾਂ ਨੇ ਕੁਛ ਬਦਲਾ ਕਰਕੇ, ਸੋ ਖਰੜੇ ਤੋਂ ਕੀ ਲੈਣਾ? ਉਹ ਜਿਹੜੀਆਂ ਬੇਅਦਬੀਆਂ ਤੁਹਾਡੇ ਹੁਣ ਮੈਂ ਐਲਾਨ ਕਰਕੇ ਕਰੀਆਂ ਸੀ, ਤੁਸੀਂ ਤਾਂ ਉਹਨਾਂ ਨੂੰ ਕੁਛ ਕਿਹਾ ਨਹੀਂ, ਬਲਕਿ ਉਲਟਾ ਜਿਹੜੇ ਰੋਸ ਕਰਦੇ ਸੀ ਉਹਨਾਂ ਤੇ ਗੋਲੀ ਚਲਾਈ ਸੀ। ਇਸ ਕਰਕੇ ਵਿੱਚੇ ਅਕਾਲੀ, ਬੀਜੇਪੀ, ਵਿੱਚੇ ਕਾਂਗਰਸ, ਵਿੱਚੇ ਆਪ ਵਾਲੇ, ਸਭ ਇਸ ਕਟਹਿਰੇ 'ਚ ਇੱਕੋ ਜਿਹੇ। ਅਕਾਲੀ ਵੀ ਇੱਕ ਬਿੱਲ ਲੈ ਕੇ ਆਏ ਸੀ, ਇਹ ਵੀ ਉਹੀ ਬਿੱਲ ਲੈ ਕੇ ਆਏ ਨੇ। ਜਿਹੜਾ ਸਮਾਜਿਕ, ਧਾਰਮਿਕ, ਇਨਸਾਨੀਅਤ ਦਾ ਮਸਲਾ ਹੈ, ਉਹਨੂੰ ਕਾਨੂੰਨ, ਅਮਨ ਕਾਨੂੰਨ ਦਾ ਮਸਲਾ ਬਣਾ ਕੇ ਤੇ ਟੈਕਨੋਲੋਜੀ ਰਾਹੀਂ ਤੁਸੀਂ ਕਿਵੇਂ ਹੱਲ ਕਰੋਗੇ? ਇਹ ਹੁਣ ਅਮਨ ਕਾਨੂੰਨ ਦਾ ਮਸਲਾ ਬਣਾ ਰਹੇ ਨੇ ਵੀ ਅਸੀਂ ਜੀ ਉਹਨੂੰ ਫੜ ਕੇ ਫਾਂਸੀ ਦੇ ਦਾਂਗੇ, ਅਸੀਂ ਉਹਨੂੰ ਸਜ਼ਾ ਦੇਵਾਂਗੇ। ਅਸੀਂ ਕਿਹਨੂੰ ਸਜ਼ਾ ਦੇ ਲੋਗੇ? ਸਾਡਾ ਕਾਨੂੰਨ ਤਾਂ ਪਤਾ ਨਹੀਂ ਕਿੰਨਾ ਚਿਰ ਨੂੰ ਸਜ਼ਾ ਦੇਗਾ। ਆਹ ਬੇਅਦਬੀਆਂ ਦੇ ਮਾਮਲਾ ਕਾਨੂੰਨ ਦੇ ਤਹਿਤ ਤਾਂ ਆਪਾਂ ਨੂੰ ਪਤਾ ਹੀ ਹੈ ਵੀ 10 ਸਾਲ ਤਾਂ ਹੋ ਹੀ ਗਏ, 11। ਤੇ ਪਰ ਜਿਹੜਾ ਆ ਪਿਛਲੇ ਸਮੇਂ 'ਚ ਹੋਇਆ, ਉਹਦੇ 'ਚ ਤਾਂ ਨਾਲ ਦੀ ਨਾਲ ਹੀ ਤੁਰਤ ਫੁਰਤੀ ਅਗਲੇ ਦਾ ਵਡਾਂਗਾ ਕਰਤਾ, ਫਿਰ ਹਟ ਗਈਆਂ ਬੇਅਦਬੀਆਂ।
ਔਰ ਇੱਕ ਨਹੀਂ, ਜਾਂ ਤਾਂ ਕੱਲਾ ਕਾਲਾ ਕੋਈ ਘਟਨਾ ਹੋਵੇ ਤਾਂ ਘਟਨਾਵਾਂ ਦੇ ਇੱਕ ਦੇ ਉੱਤੇ ਦੂਜੀ, ਤੀਜੀ ਦੇ ਉੱਤੇ ਤੀਜੀ, ਇਹ ਹੋਣ ਲੱਗ ਗਈ। ਇਸ ਤੋਂ ਅੱਗੇ ਫਿਰ ਦੂਜਾ ਸ਼ੁਰੂ ਹੋ ਗਿਆ, ਜਿਹੜੇ ਵਿਰੋਧੀ ਸੀ ਉਹਨਾਂ ਨੂੰ ਇੱਥੇ ਸ਼ਾਂਤੀ ਨਹੀਂ ਆਈ, ਉਹਨਾਂ ਦੇ ਮਨ ਨੂੰ ਠੰਡ ਨਹੀਂ ਪਈ, ਉਹਨਾਂ ਦਾ ਕਾਲਜਾ ਠੰਡਾ ਨਹੀਂ ਹੋਇਆ। ਉਹਨਾਂ ਨੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ ਸਿੱਖ ਧਰਮ ਦੀ ਬੇਇੱਜ਼ਤੀ ਕਰਾਉਣੀ ਸ਼ੁਰੂ ਕਰਤੀ। ਉਹਦੇ ਸਾਨੂੰ ਕੋਈ ਇਤਰਾਜ਼ ਨਹੀਂ। ਦਰਬਾਰ ਸਾਹਿਬ 'ਚ ਕੁੜੀ ਆਉਂਦੀ ਆ ਟੈਟੂ ਜਿਹਾ ਲਾ ਕੇ, ਉਹ ਉੱਥੇ ਝਗੜਾ ਕਰਨ ਲੱਗ ਜਾਂਦੀ ਹੈ। ਬਹੁਤ ਸਾਰੇ ਦੇਖੋ ਜੀ ਐ ਹੋ ਗਿਆ। ਕੈਨੇਡਾ 'ਚ ਕੁੜੀ ਕਹਿੰਦੇ ਮੈਂ ਤਾਂ ਜੀ ਰੋਟੀ ਖੋਲੀ, ਮੈਂ 2 ਰੋਟੀਆਂ ਲੈ ਕੇ ਜਾ ਰਹੀ ਸੀ, ਮੈਂ ਇਹ ਵੀ ਕਦੇ ਦੇਖਿਆ ਵੀ ਕਿਸੇ ਨੇ ਰੋਟੀ ਖੋਈ ਹੋਵੇ ਗੁਰਦੁਆਰੇ 'ਚ ਜਾਂ ਕਿਸੇ ਨੇ ਰੋਟੀ ਖਾਣ ਲੱਗੀ ਹੋਵੇ ਲੰਗਰ 'ਚ। ਸੋ ਇਹ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਕਹਿਣੀਆਂ, ਉਹ ਦਰਬਾਰ ਸਾਹਿਬ ਦੇ ਉੱਤੇ ਪਿਛਲੇ ਸਮੇਂ 'ਚ ਜਿੱਦਣ ਦੀ ਇਹ ਸਰਕਾਰਾਂ ਆਈਆਂ ਨੇ, ਬੀਜੇਪੀ ਕੇਂਦਰ 'ਚ ਆਈ ਹੈ, ਦਰਬਾਰ ਸਾਹਿਬ ਦੇ ਉੱਤੇ ਵਿਤਕਰਿਆਂ ਦੇ ਬੇਅਦਬੀ ਕਰਨ ਦੇ ਤੌਰ ਤਰੀਕੇ ਵਿਅਕਤੀਆਂ ਵੱਲੋਂ ਸਟੇਟ ਨੇ ਤਾਂ ਕਈ ਵਾਰੀ ਗੁੱਸੇ ਕਰਿਆ। ਸਟੇਟ ਚਾਹੇ ਮੁਸਲਮਾਨਾਂ ਦੀ ਸੀ, ਚਾਹੇ ਅੰਗਰੇਜ਼ਾਂ ਦੀ ਸੀ, ਚਾਹੇ ਸੋ-ਕਾਲਡ ਦੇ ਭਾਰਤੀ ਸਟੇਟ ਸੀ, ਪਰ ਲੋਕਾਂ ਨੇ ਨਹੀਂ ਕਦੇ ਐਂ ਕਰਿਆ ਸੀ। ਦਰਬਾਰ ਸਾਹਿਬ ਤੇ ਨਹੀਂ ਹੋਇਆ ਸੀ ਕਦੇ, ਹੁਣ ਉੱਥੇ ਹੋਣਾ ਸ਼ੁਰੂ ਹੋ ਗਿਆ। ਔਰ ਇੱਕ ਨਹੀਂ ਹੋਇਆ, ਕਈ ਵਾਰੀ ਹਮਲੇ ਕੋਸ਼ਿਸ਼ ਕਰਕੇ ਇਹਨਾਂ ਨੇ। ਸੋ ਇੱਕ ਤਾਂ ਸਾਨੂੰ ਇਹ ਦੇਖਣ ਦੀ ਲੋੜ ਹੈ ਵੀ ਜੇ ਦਰਬਾਰ ਸਾਹਿਬ ਤੱਕ ਵੀ ਇਹ ਪਹੁੰਚ ਗਏ ਫਿਰ ਰਹਿ ਕੀ ਗਿਆ। ਕਿਉਂਕਿ ਪਹਿਲਾਂ ਇਹਨਾਂ ਨੇ ਇੱਥੇ ਰਾਮ ਦੇ ਨਾਮ ਦੀਆਂ ਇੱਟਾਂ ਭੇਜੀਆਂ ਸੀ, ਵੀ ਬਾਅਦ 'ਚ ਕਹਾਂਗੇ ਦੇਖੋ ਜੀ ਇੱਥੇ ਤਾਂ ਰਾਮ ਲਿਖਿਆ ਹੋਇਆ ਇੱਟਾਂ ਤੇ। ਕੱਲ ਨੂੰ ਰਾਜਸਥਾਨ 'ਚੋਂ ਪੱਥਰ ਆਉਂਦਾ ਬਹੁਤ ਸਾਰਾ, ਉਹ ਪੱਥਰ ਦੇ ਪਿਛਲੇ ਪਾਸੇ ਲਿਖ ਦਿੱਤਾ ਹੋਵੇ ਕੁਛ, ਫਿਰ 50 ਸਾਲ ਨੂੰ ਕੂਦ ਕੇ ਕਹਿਣਗੇ ਇਹ ਤਾਂ ਪੱਥਰ ਦੇ ਉੱਤੇ ਲਿਖਿਆ ਹੋਇਆ, ਇਹ ਤਾਂ ਸਾਡਾ ਸਥਾਨ ਹੀ। ਹੁਣ ਵੀ ਕਹਿੰਦੇ ਨੇ ਉਹ ਵੀ ਇਹ ਵਿਸ਼ਨੂੰ ਦਾ ਮੰਦਿਰ ਸੀ ਜਿਹੜਾ ਦਰਬਾਰ ਸਾਹਿਬ ਹੈ। ਇਹ RSS ਪੜਾਉਂਦਾ ਵੀ ਹੈ, ਕਹਿੰਦਾ ਵੀ ਹੈ। ਸੋ ਇਸ ਕਰਕੇ ਆਪਾਂ ਇੱਕ ਗੱਲ ਸਮਝ ਕੇ ਚੱਲੀਏ, ਜਦ ਅਸੀਂ ਇਹਨੂੰ ਬੜਾ ਕਹਿ ਲਓ ਸੰਵੇਦਨਸ਼ੀਲ ਮਾਮਲਾ ਬਣਾ ਕੇ ਵੀ ਬੇਅਦਬੀ ਹੁੰਦੀ ਹੈ, ਇਹਦਾ ਮਤਲਬ ਕੀ ਹੈ? ਇੱਕ ਤਾਂ ਇਹ ਅਸੀਂ ਸਮਝ ਨਹੀਂ ਰਹੇ, ਹਿੰਦੂ ਧਰਮ ਸਵਾਏ ਇਸ ਦੇ ਕੋਈ ਉੱਥੇ ਗਊ ਦੀ ਪੂਜ ਸੁਣਦੇ ਮੰਦਿਰ 'ਚ ਕਦੇ ਮੈਂ ਸੁਣਿਆ ਨਹੀਂ ਵੀ ਉਹ ਕਹਿੰਦਾ ਹੋਵੇ ਬੇਅਦਬੀ ਹੋਈ ਹੈ। ਉਹ ਗੁਟਕਾ ਵੀ ਨਾਲ ਹੀ ਆਪਦਾ, ਉਹ ਹਨੂੰਮਾਨ ਚਾਲੀਸਾ ਨਾਲ ਲਈ ਫਿਰਦਾ, ਹਰ ਇੱਕ ਚੀਜ਼ ਹੈ ਕੱਚ 'ਚ ਮਾਰ ਕੇ ਪੁੱਠੀ ਲੈ ਜਾਂਦੇ ਨੇ। ਕਿਉਂਕਿ ਜਿਹੜਾ ਵਿਧੀਵਤ ਹੈਗਾ ਗ੍ਰੰਥ ਉਹ ਹੋਰ ਚੀਜ਼ ਹੈ, ਜਿਹੜਾ ਉਹਨੂੰ ਅਧਿਐਨ ਦੇ ਤੌਰ ਤੇ ਪੜ੍ਹਨਾ ਹੈ ਜਾਂ ਈਵਨ ਭਗਤੀ ਦੇ ਤੌਰ ਤੇ ਪੜ੍ਹਨਾ ਉਹ ਹੋਰ ਹੈ। ਸੋ ਗੁਰਦੁਆਰੇ ਦੇ ਵਿੱਚ ਪੂਰੀ ਹੋਣਾ ਹੋਰ ਹੈ, ਤੇ ਜੇ ਤੁਸੀਂ ਹਰ ਇੱਕ ਗੱਲ ਨੂੰ ਕਹੋ ਫਿਰ ਤਾਂ ਤੁਸੀਂ ਸਮਾਂ ਸਿੱਖੀ ਨੂੰ ਤਾਂ ਦੂਰ ਕਰ ਰਹੇ ਹੋ। ਹਿੰਦੂ ਧਰਮ ਤਾਂ ਇਹ ਕਹਿੰਦਾ ਹੈ ਕਿ ਸ਼ੂਦਰ ਨੂੰ ਤਾਂ ਮਤਲਬ ਸ਼ਾਸਤਰ ਪੜ੍ਹਨ ਦਾ ਤੇ ਸੁਣਨ ਦਾ ਵੀ ਅਧਿਕਾਰ ਨਹੀਂ, ਪਰ ਸਿੱਖ ਧਰਮ ਤਾਂ ਕਹਿੰਦਾ ਹੈ ਜਾਤਕ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੇ, ਨਾਕਚ ਪੋਚ ਮਾਟੀ ਕੇ ਭਾਂਡੇ ਨਾਕਚ ਪੋਚ ਕੰਵਾਰੇ। ਸੋ ਜਿਹੜਾ ਇਹ ਸਿੱਖ ਧਰਮ ਹੈ, ਇਹ ਲੋਕਾਂ ਨੂੰ ਬਰਾਬਰਤਾ ਦੀ ਗੱਲ ਕਰਦਾ ਹੈ, ਇਹ ਬੇਇਨਸਾਫੀ ਦੇ ਵਿਰੁੱਧ ਲੜਨ ਦੀ ਗੱਲ ਕਰਦਾ ਹੈ, ਇਹ ਕਿਰਤ ਦੀ ਗੱਲ ਕਰਦਾ ਹੈ, ਇਹ ਲੁੱਟ ਨੂੰ ਰੋਕਣ ਦੀ ਗੱਲ ਕਰਦਾ ਹੈ, ਇਹ ਜੇ ਰਾਜਾ ਜ਼ਾਲਮ ਹੈ ਤਾਂ ਉਹਦੇ ਖਿਲਾਫ ਬੋਲਣ ਦੀ ਗੱਲ ਕਰਦਾ ਹੈ, ਜੇ ਨਿਆਂ ਕਰਨ ਵਾਲਾ ਨਿਆਂ ਨਹੀਂ ਕਰਦਾ ਉਹਦੇ ਖਿਲਾਫ ਬੋਲਦਾ ਹੈ, ਜੇ ਕੋਈ ਹੁਕਮਰਾਨ ਜਾਂ ਹਾਕਮ ਤੰਗ ਕਰਦਾ ਲੋਕਾਂ ਨੂੰ ਤਾਂ ਉਹਨੂੰ ਰਾਜੇ ਸੀ ਮੁਕੱਦਮ ਕੁੱਤੇ ਕਹਿੰਦਾ ਹੈ। ਸੋ ਸਿੱਖ ਧਰਮ ਦੇ ਵਿੱਚ ਗਿਆਨ ਦੇ ਨਾਲ ਅਮਲ ਕਰਨਾ ਜ਼ਰੂਰੀ ਕਹਿੰਦਾ, ਤੇ ਜਿਹੜੇ ਕਰਮਕਾਂਡ ਕਰਦੇ ਉਹਨਾਂ ਨੂੰ ਕਹਿੰਦੇ ਤੁਸੀਂ ਗਿਆਨ ਪ੍ਰਾਪਤ ਕਰੋ। ਸੋ ਇਸ ਕਰਕੇ ਸਿੱਖ ਧਰਮ ਬਹੁਤ ਫਲਸਫਾ ਜਿਹੜਾ ਬਹੁਤ ਅੱਗੇ ਹੈ, ਉਹਨੂੰ ਇਹ ਬਣਾਤਾ। ਹੁਣ ਉਹ ਇਹ ਕਹਿੰਦੇ ਵਿਪਰਵਾਦੀ ਬਣੂਗਾ ਤੇ ਫਿਰ ਇਹ ਮੁਲਕ ਭਾਗੋਂ ਦਾ ਬਣ ਜਾਏਗਾ, ਭਾਈਦਾ ਨੌਕਰ ਤਾਂ ਰਹਿਣਾ ਨਹੀਂ। ਇੱਕ ਬੰਦਾ ਜੇਬ 'ਚ ਪਾ ਕੇ ਚਲਾ ਜਾਂਦਾ, ਦਿਹਾੜੀ ਕਰਦਾ, ਉਹ ਕਹਿੰਦਾ ਚੱਲ ਮੈਂ ਗੁਟਕੇ ਤੋਂ ਪਾਸ ਕਰ, ਇਹ ਤਾਂ ਉਹਨੂੰ ਰੋਕ ਦੇਣਗੇ, ਉਹ ਵਿਚਾਰਾ ਫਿਰ ਛੱਡ ਦੂਗਾ, ਹੋਰ ਕੀ ਕਰੂਗਾ। ਕਈ ਜਗ੍ਹਾ ਤੇ ਬੀੜ ਨਹੀਂ ਦਿੱਤੀ, ਉਹ ਕਹਿੰਦਾ ਚੰਗਾ ਜੀ ਨਾ ਦਿਓ, ਅਸੀਂ ਮੰਦਿਰ ਜਾ ਕੇ ਕਰ ਲੈਣੇ ਆਪਦਾ ਜਿਹੜਾ ਆਨੰਦ ਕਾਰਜ ਹੈ ਜਾਂ ਜਿਹੜੀ ਨਿਤਕ ਦੀ ਕਿਰਿਆ ਕਰਮ ਕਰਨਾ। ਸੋ ਜਦ ਤੁਸੀਂ ਉਹਨਾਂ ਨੂੰ ਰੋਕੀ ਜਾਓਗੇ ਤੁਸੀਂ ਇਹਦਾ ਮਤਲਬ ਮਾਲਕ ਬਣ ਕੇ ਬਹਿ ਗਏ। ਕਿਸੇ ਜ਼ਮਾਨੇ ਦੇ ਵਿੱਚ ਮਾਲਕ ਬਣ ਕੇ ਬੈਠੇ ਸੀ ਗੁਰੂ ਨਾਨਕ ਸਾਹਿਬ ਦੇ ਉੱਤੇ, ਜਦ ਉਹਨਾਂ ਨੇ ਗੁਰਗੱਦੀ ਭਾਈ ਦਾ ਇਹਨਾਂ ਨੂੰ ਦੇਤੀ ਤਾਂ ਸ਼੍ਰੀ ਚੰਦ ਤੇ ਲਖਮੀ ਚੰਦ ਮਾਲਕ ਬਣਨ ਦੀ ਕੋਸ਼ਿਸ਼ ਕਰੀ ਸੀ, ਪਰ ਗੁਰੂ ਸਾਹਿਬ ਨੇ ਉਹ ਨਹੀਂ ਬਣ ਦਿੱਤੇ। ਫਿਰ ਕਿਸੇ ਜ਼ਮਾਨੇ ਦੇ ਵਿੱਚ ਪਿਰਥੀਆਂ ਨੇ ਕੋਸ਼ਿਸ਼ ਕਰੀ ਸੀ, ਧੀ ਮੱਲੀਆਂ ਨੇ, ਮੀਆਂ ਨੇ, ਬਸੰਤਾਂ ਨੇ, ਬੜਿਆਂ ਨੇ ਮਾਲਕ ਬਣਨ ਦੀ ਕੋਸ਼ਿਸ਼ ਕਰੀ, ਉਹ ਬਣ ਨਹੀਂ ਸਕੇ। ਸੋ ਹੁਣ ਫੇਰ ਮਾਲਕ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਮਲਕ ਭਾਗੋਂ ਦਾ ਰਾਜ ਹੁੰਦਾ ਜਾ ਰਿਹਾ ਹੈ। ਹੁਣ ਤਕੜਾ ਜਿਹੜਾ ਉਹ ਸਿੱਖ ਹੈ, ਉਹੀ ਮਹਿੰਗਾ ਰਮਾਦਾ ਚੜਾ ਸਕਦਾ ਹੈ, ਉਹੀ ਜ਼ਿਆਦਾ ਪਾਸ ਕਰਾ ਸਕਦਾ ਹੈ, ਉਹੀ ਵੱਡੇ ਕੀਰਤਨੀਏ ਬਣਾ ਸਕਦਾ, ਕਿਉਂਕਿ ਉਹਨਾਂ ਦੀ ਫੀਸ ਹੀ ਬਹੁਤ ਜ਼ਿਆਦਾ ਹੈ। ਕਹਿਣਾ ਬੜਾ ਔਖਾ ਲੱਗਦਾ ਹੈ
ਕਿਸੇ ਨੇ ਪੋਥੀ ਵਾਲੀ, ਕਿਸੇ ਨੇ ਖੋਤੀ ਵਾਲੀ। ਇੱਥੇ ਜਿਹੜੇ ਹੁਣ ਬਾਗੀਆਂ ਦੇ ਮੁਖੀ ਨੇ, ਜਿਹੜੇ ਰੋਜ਼ ਪੁਰਾਣਾ ਕੱਢ ਕੇ, ਜਿਵੇਂ ਬੀਜੇਪੀ ਕਹਿੰਦੀ ਹੈ ਵੀ ਨਹਿਰੂ ਨੇ ਹਰੇਕ ਗੱਲ ਨਹਿਰੂ ਨੇ ਕਰੀ, ਤੇ ਉਹਨਾਂ ਨੂੰ ਗੁਜਰਾਤ 'ਚ ਪੁਲ ਟੁੱਟ ਕੇ ਇੰਨੇ ਬੰਦੇ ਮਰ ਗਏ, ਉਹ ਤਾਂ ਨਜ਼ਰ ਨਹੀਂ ਆਉਂਦੇ। ਉਹਨਾਂ ਨੂੰ ਦਿੱਲੀ ਦੇ ਵਿੱਚ ਸ਼ਹੀਨ ਬਾਗ ਤੇ ਹਮਲਾ ਤਾਂ ਨਜ਼ਰ ਨਹੀਂ ਆਉਂਦਾ। ਉਹਨਾਂ ਨੂੰ 2002 ਦੇ ਕਤਲੇਆਮ ਮੁਸਲਮਾਨਾਂ ਦਾ ਤਾਂ ਨਜ਼ਰ ਨਹੀਂ ਆਉਂਦਾ। ਉਹਨਾਂ ਨੂੰ 370 35 ਤੋਲੀ ਤਾਂ ਨਜ਼ਰ ਨਹੀਂ ਆਉਂਦੀ। ਪਰ ਉਹਨਾਂ ਨੂੰ 1955 ਚ ਕੋਈ ਨਹਿਰੂ ਨੇ ਉੱਥੇ ਪੁਲਿਸ ਭੇਜੀ ਸੀ, ਉਹ ਯਾਦ ਆਉਂਦੀ ਹੈ। ਇਹ ਫਰਕ ਹੈ। ਹੁਣ ਜਿਹੜੇ ਉਹ ਵਿਪਰਵਾਦੀ ਨੇ, ਉਹ ਕਹਿੰਦੇ ਅਸੀਂ ਤਾਂ ਕਥਾ ਕਰਕੇ ਰੋਟੀ ਖਾ ਲਾਂਗੇ। ਕਥਾ ਤਾਂ ਉਹਨਾਂ ਦੀ ਬੜੀ ਮਹਿੰਗੀ ਹੈ, ਕਿਉਂਕਿ ਜਿੱਡਾ ਵੱਡਾ ਬੰਦਾ ਓਡੀ ਉਹਦੀ ਕਥਾ ਮਹਿੰਗੀ, ਓਡਾ ਉਹਦਾ ਕੀਰਤਨ ਮਹਿੰਗਾ। ਆਪਾਂ ਰੋਜ਼ ਹੀ ਦੇਖਦੇ ਹਾਂ ਗਰੀਬ ਆਦਮੀ ਦੇ ਕੀਰਤਨ ਜਿਹੜੇ ਕਰਦੇ ਨੇ ਤੇ ਅਮੀਰ ਦੇ ਕੀਰਤਨ ਕਰਦੇ ਨੇ, ਦੋਹਾਂ 'ਚ ਹੀ ਬੜਾ ਫਰਕ ਹੈ। ਸੋ ਇਸ ਕਰਕੇ ਪੂਜਾ ਦਾ ਧਾਨ ਜਿਹਨੂੰ ਕਿਹਾ, ਉਹ ਪੂਜਾ ਦਾ ਧਾਨ ਦੀ ਗੱਲ ਹੈ ਸਾਰੀ। ਲੋਕਾਂ ਨੂੰ ਕਹਿੰਦੇ ਨੇ ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਜੋ ਇਸकी ਸੇਵਾ ਕਰੇ ਕਿਸੀ ਕੋ ਫਿਰ ਖਾਏ। ਪਰ ਆਪ ਤਾਂ ਉਸੇ ਨਾਗਨੀ 'ਚ ਹੀ ਲਿਪਟੇ ਹੋਏ ਨੇ। ਫਿਰ ਲੋਕਾਂ ਨੂੰ ਸਿੱਖਿਆ ਦਿੰਦੇ ਨੇ, ਔਰ ਨੂੰ ਉਪਦੇਸੇ ਆਪ ਨਾ ਕਰੇ। ਉਹ ਮੈਂ ਖੁਦ ਦੇਖਿਆ। ਮੈਂ ਇੱਕ ਹਸਪਤਾਲ ਦੇ ਵਿੱਚ ਸੀਗਾ, ਇੰਚਾਰਜ ਸੀ, ਤੇ ਮੈਂ ਗਿਆ ਦੇਖਿਆ। ਬਸ ਕੀ ਦੱਸੀਏ ਤੁਹਾਨੂੰ, ਕਿਵੇਂ ਡਿੱਗੇ ਹੋਏ ਲੋਕ ਚੁੱਕ ਕੇ ਲਿਆਏ ਤੇ ਕਿਵੇਂ ਕਹਿਣ ਵੀ ਕੀ ਹਾਲ ਹੈ ਜੀ ਇਹਨਾਂ ਦਾ। ਉਹ ਮਾਰੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਨੇ ਉਹ ਤਾਂ ਸਿਰਫ ਲੋਕਾਂ ਨੂੰ ਸੁਣਾਉਣ ਵੇਲੇ ਆਪਣਾ ਕਰਦੇ ਨੇ, ਉਂਝ ਤਾਂ ਉਹਨਾਂ ਦਾ ਜੀਵਨ ਤਾਂ ਉਸ ਪਾਸੇ ਨੂੰ ਨਹੀਂ ਹੈ। ਇੱਕ ਇਹ ਪਾਸਾ ਹੋ ਗਿਆ। ਹੁਣ ਇਹ ਜਿਹੜੇ ਲੋਕ ਨੇ ਤਾਂ ਚਾਹਣਗੇ ਵੀ ਸਿੱਖੀ ਵਿਪਰਵਾਦ 'ਚ ਪਵੇ, ਕਿਉਂਕਿ ਇਹਨਾਂ ਤੋਂ ਵਿਪਰਵਾਦ 'ਚ ਹੀ ਫਾਇਦਾ। ਦੂਜਾ ਪਾਸਾ ਇਹ ਹੈ ਕਿ ਸਿੱਖੀ ਦਾ ਵਾਧਾ ਰੋਕਣ ਵਾਲੇ, ਜਿਹੜੇ ਸਿੱਖੀ ਦੇ ਉਲਟ ਨੇ, ਉਹ ਵਾਧਾ ਰੋਕਣਾ ਚਾਹਣਗੇ। ਇਹ ਜਿਹੜੇ ਪ੍ਰਚਾਰਕ ਨੇ ਵਿਪਰਵਾਦੀ ਬਣਨਗੇ, ਕਿਉਂਕਿ ਇਹਨਾਂ ਨੂੰ ਵਿਪਰਵਾਦ 'ਚ ਫਾਇਦਾ ਹੈ। ਤੇ ਜਿਹੜੇ ਹੈਗੇ ਨੇ ਵਿਰੋਧ ਕਰਨ ਵਾਲੇ, ਉਹ ਚਾਹਣਗੇ ਇਹਦਾ ਪਸਾਰਾ ਹੋਵੇ ਨਾ। ਮੈਂ ਇਹ ਬੇਅਦਬੀ ਦਾ ਬਿਰਧ ਆ ਰਹੇ ਨੇ, ਉਹ ਤੋਂ ਪਹਿਲਾਂ ਇਹ ਤਾਂ ਸੋਚਣਾ ਵੀ ਜੇ ਕਿਸੇ ਅਖਬਾਰ ਦੇ ਵਿੱਚ ਬਾਬਾ ਫਰੀਦ ਤੇ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੇ ਜਨਮ ਦਿਨ ਤੇ ਕੋਈ ਲੇਖ ਕਿਸੇ ਨੇ ਲਿਖਿਆ ਹੋਵੇ, ਉਹਦੇ 'ਚ ਗੁਰਬਾਣੀ ਦੀਆਂ ਤੁਕਾਂ ਦਾ ਹਵਾਲਾ ਦਿੱਤਾ ਹੋਵੇ, ਤੁਕਾਂ ਲਿਖੀਆਂ ਹੋਣ, ਫਿਰ ਉਹ ਅਖਬਾਰ ਬੰਦ ਹੋ ਜਾਣਾ ਚਾਹੀਦਾ। ਫਿਰ ਲਿਖਣ ਵਾਲੇ ਬੰਦ ਕਰ ਦੇਣਾ, ਕਿਉਂਕਿ ਅਖਬਾਰ ਤਾਂ ਕਿਤੇ ਨਾ ਕਿਤੇ ਗਿਰੇਗਾ, ਉਹ ਤਾਂ ਪੁੰਜੇ ਵੀ ਪਿਆ ਹੋਏ, ਉਹਨੂੰ ਤਾਂ ਕੋਈ ਬੰਦਾ ਮੇਜ ਵੀ ਸਾਫ਼ ਕਰ ਸਕਦਾ, ਉਹਦੇ ਤਾਂ ਕੋਈ ਚਾਹ ਦਾ ਕੱਪ ਵੀ ਰੱਖਿਆ ਜਾ ਸਕਦਾ। ਇਹਦਾ ਮਤਲਬ ਗੁਰਬਾਣੀ ਕੋਲ ਜਾਵੇ ਹੀ ਨਾ, ਕਿਉਂਕਿ ਗੁਰਬਾਣੀ ਸੋਚਣ ਦੀ ਵੱਡੀ ਗੱਲ ਹੈ। ਇਹਦੀ ਵਜ੍ਹਾ ਹੈ ਕਿ ਗਿਆਨ ਦੀ। ਇਸੇ ਤਰ੍ਹਾਂ ਕਿਤਾਬਾਂ ਨੇ। ਹੁਣ ਕਿਤਾਬਾਂ 'ਚ ਜੇ ਤੁਸੀਂ ਦੱਸਣਾ ਕਿ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਕੀ ਹੈ, ਤੇ ਫਿਰ ਉਹ ਕਿਤਾਬ 'ਚ ਹੀ ਛਾਪੇ ਜਾਓ। ਗੁਰੂ ਗ੍ਰੰਥ ਸਾਹਿਬ ਤਾਂ ਉੱਥੇ ਲਿਜਾਇਆ ਨਹੀਂ, ਗੁਟਕਾ ਤਾਂ ਨਹੀਂ ਪੜਾਇਆ ਜਾ ਸਕਦਾ ਕਲਾਸ 'ਚ। ਜੇ ਉਹ ਕਿਤਾਬ 'ਚ ਛਾਪਿਆ ਹੋਇਆ ਹੈ, ਤੇ ਉਹ ਕਿਤਾਬ ਤਾਂ ਬੱਚੇ ਨੰਗੇ ਸਿਰ ਵਾਲੇ ਵੀ ਪੜ੍ਹਨਗੇ। ਤੁਸੀਂ ਕਿਤਾਬ ਪੜ੍ਹਨ ਵਾਸਤੇ ਤਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਤੂੰ ਸਿਰ ਢੱਕ ਆ ਸਕੂਲ 'ਚ। ਫਿਰ ਉੱਥੇ ਰੋਟੀ ਵੀ ਦੁਪਹਿਰੇ ਖਾਣੀ ਹੈ, ਫਿਰ ਕਿਤਾਬ ਝੋਲੇ 'ਚ ਹੋਏਗੀ, ਝੋਲਾ ਪਤਾ ਨਹੀਂ ਕਿੰਨਾ ਸਾਫ਼ ਹੈ ਕਿੰਨਾ ਨਹੀਂ। ਫਿਰ ਹਾਲਾਂਕਿ ਮਾੜੀ ਗੱਲ ਹੈ ਵੀ ਬੱਚੇ ਤੰਬਾਕੂ ਦਾ ਸੇਵਨ ਕਰਨ, ਪਰ ਹੋ ਸਕਦਾ ਕੋਈ ਤੰਬਾਕੂ ਦਾ ਸੇਵਨ ਵਾਲਾ ਵੀ ਹੋਵੇ। ਸੋ ਇਸ ਕਰਕੇ ਜਾਂ ਉਹਨਾਂ ਦੇ ਘਰ 'ਚ ਤੰਬਾਕੂ ਦਾ ਸੇਵਨ ਹੁੰਦਾ ਹੋਵੇ, ਕਿਤਾਬ ਤਾਂ ਉਹ ਘਰੇ ਹੀ ਰੱਖੂਗਾ ਨਾ। ਸੋ ਇਹ ਸਮੱਸਿਆ ਹੈ ਕਿ ਤੁਸੀਂ ਗੁਰਬਾਣੀ ਦਾ ਜਿਹੜਾ ਪ੍ਰਚਾਰ ਹੈ, ਉਹ ਤੁਸੀਂ ਬੇਅਦਬੀ ਕਹਿੰਦੇ ਕਿਉਂ? ਹੁਣ ਜਿਹੜੀ ਤਾਂ ਇਹ ਹੈ, ਇਹ ਹੋ ਗਈ ਸੋਚ। ਗਾਡ ਸਾਹਿਬ, ਇਹ ਵੱਡੀ ਗੱਲ ਹੈ ਤੁਹਾਡੇ ਵਾਲੀ ਬਹੁਤ ਵੱਡੀ ਗੱਲ ਹੈ ਕਿ ਅਧਿਐਨ ਦੇ ਖੇਤਰ ਦੇ ਵਿੱਚ ਇਹ ਮਾਮਲਾ ਕਿਵੇਂ ਅੱਗੇ ਵਧੇ, ਇਹ ਵੱਡੀ ਗੱਲ ਹੈ। ਹਾਂ, ਮੈਂ ਇਸ ਤੋਂ ਅੱਗੇ ਵੀ ਹੁਣ ਤੁਸੀਂ ਅਧਿਐਨ 'ਚ ਰੋਕਤਾ ਇਸ ਨੂੰ, ਅਧਿਐਨ ਖਤਮ। ਕਿਉਂਕਿ ਜੇ ਅਧਿਐਨ ਕਰਕੇ ਕਿਤਾਬ ਲਾਇਬ੍ਰੇਰੀ 'ਚ ਪਈ ਹੈ, ਲਾਇਬ੍ਰੇਰੀ 'ਚ ਕੋਈ ਤੁਸੀਂ ਰਮਾਂਦੇ ਬੰਨ ਕੇ ਨਹੀਂ ਨਾ ਰੱਖ ਸਕਦੇ ਹਰ ਵਕਤ। ਤੁਸੀਂ ਨਾ ਹੁਕਮ ਕਰ ਸਕਦੇ ਹੋ, ਉਹ ਕਹਿਣਗੇ ਚੰਗਾ ਜੀ ਆਪਣੀ ਡਾਡੋ ਅਸੀਂ ਨਹੀਂ ਰੱਖਦੇ, ਇਹੀ ਕਹਿਣਗੇ ਨਾ। ਇਹਦਾ ਮਤਲਬ ਤੁਸੀਂ ਲਾਇਬ੍ਰੇਰੀਆਂ 'ਚ ਦੂਜੇ ਧਰਮਾਂ ਵਾਲਿਆਂ ਨੂੰ ਆਪਣਾ ਕਿਤਾਬ ਲਿਖੀ ਆ ਜਾਂ ਹੋਰ ਹੈ, ਉਹਦੇ ਵਿੱਚ ਜੇ ਉਹ ਲਿਖਿਆ ਹੋਇਆ ਹੈ, ਉਹਨੂੰ ਤੁਸੀਂ ਬੰਦ ਕਰਤਾ। ਇੱਕ ਤਾਂ ਇਹ ਹੋ ਗਿਆ। ਦੂਜਾ ਸਵਾਲ ਇਹ ਆ ਗਿਆ ਵੀ ਜਦ ਤੁਸੀਂ ਇਹ ਸਾਰਾ ਕੁਝ ਬੰਦ ਕਰਤਾ, ਪ੍ਰਚਾਰ ਤਾਂ ਤੁਹਾਡਾ ਬੰਦ ਹੋ ਗਿਆ। ਤੁਹਾਡੇ ਘਰਾਂ ਦੇ ਜਵਾਕ ਵੈਸੇ ਨਹੀਂ ਪੜ੍ਹਦੇ, ਕਿਉਂਕਿ ਪੜ੍ਹਨਾ ਤਾਂ ਤੁਸੀਂ ਉਹਨਾਂ ਨੂੰ ਪਾਠ ਕਰਨਾ ਕਹਿੰਦੇ ਹੋ। ਗੁਰਬਾਣੀ ਤਾਂ ਸਿਖਾਉਂਦੇ ਨਹੀਂ ਤੁਸੀਂ ਉਹਨਾਂ ਨੂੰ। ਗੁਰਬਾਣੀ ਜੀਵਨ ਜਾਚ ਕੇ ਉਹ ਜੀ ਦੱਸਦੀ ਹੈ
ਬੰਦਾ ਤਾਂ ਜੀਵਨ ਆ ਕਮਿਊਨਿਸਟਾਂ ਵਾਲਾ ਇੰਨੇ ਲੋਕ ਕਿਸੇ ਜ਼ਮਾਨੇ 'ਚ ਖਿੱਚੇ ਗਏ, ਕਿਉਂ ਖਿੱਚੇ ਗਏ? ਉਹਨਾਂ ਨੂੰ ਲੱਗਿਆ ਯਾਰ ਇਹ ਜੀਵਨ ਵਧੀਆ ਹੈ। ਸੋ ਗੁਰਬਾਣੀ ਜੀਵਨ ਜਾਚ ਦੱਸਦੀ ਹੈ, ਸਿੱਖੀ ਵੱਲ ਤਾਂ ਹੀ ਤਾਂ ਖਿੱਚੇ ਗਏ ਨੇ, ਨਹੀਂ ਸਿੱਖੀ 'ਚ ਹਮਲੇ ਤਾਂ ਬਹੁਤ ਹੋਏ ਨੇ। ਸੋ ਜੀਵਨ ਜਾਚ ਦੱਸਣਾ ਤੁਸੀਂ ਬੰਦ ਕਰਤਾ। ਸੋ ਜਿਹੜਾ ਬੰਦਾ ਜੀਵਨ ਜਾਚ ਗੁਰਬਾਣੀ ਦੀ ਦੱਸਣਾ ਬੰਦ ਕਰੇਗਾ, ਉਹ ਸਿੱਖਣ ਦਾ ਗੁਰਬਾਣੀ ਦਾ ਵਿਰੋਧੀ ਹੈ ਜਾਂ ਉਹਦੇ ਹੱਕ ਦਾ, ਇਹ ਆਪੇ ਸੋਚ। ਇਹ ਸਾਡੇ ਦਰਸ਼ਕ ਸੋਚ ਲੈਣ। ਜਿਹੜੇ ਸਾਡੀ ਪੱਗ ਉੱਚੀ ਹੋਈ ਸੀ ਕਿ ਜੀ ਇਹ ਤਾਂ ਬੜੇ ਦਿਆਲੂ ਨੇ, ਗੁਰਬਾਣੀ ਤਾਂ ਬੜੀ ਹਰੇਕ ਨੂੰ ਹੈ, ਨਾ ਕੋ ਬੈਰੀ ਨਾ ਹੈ ਬਖਾਨਾ ਦੀ ਗੱਲ ਕਹਿੰਦੀ ਹੈ। ਜਿਹੜਾ ਬੈਰੀ ਬਣਾ ਕੇ ਪੇਸ਼ ਕਰਦਾ ਲੋਕਾਂ ਨੂੰ, ਫਟਾਫਟ ਹੀ ਸਿਰ ਲਾ ਦਿੰਦਾ ਹੈ, ਉਹਦੇ ਨਾਲ ਉੱਚੀ ਹੋਏਗੀ ਸਿੱਖਾਂ ਦੀ ਕਿ ਨੀਚੀ ਹੋਏਗੀ, ਇਹ ਸਿੱਖਾਂ ਤੇ ਫੈਸਲਾ ਕਰਦਾ ਨੇ। ਇਹਨਾਂ ਦੇ ਕਹਿਣ ਨਾਲ ਤਾਂ ਕਿਸੇ ਨੇ ਮੰਨ ਨਹੀਂ ਨਾ ਲੈਣਾ ਵੀ ਤੁਸੀਂ ਕਿਸੇ ਦਾ ਸਿਰ ਲਾਤਾ, ਤੁਹਾਨੂੰ ਫਿਰ ਵੀ ਦੇਵਤੇ ਕਹੀ ਜਾਣ। ਜਦ ਤੁਹਾਡੀ ਇੱਜ਼ਤ ਨੂੰ ਕੋਈ ਹੱਥ ਪਾਉਂਦਾ ਹੈ, ਤੁਹਾਨੂੰ ਕੋਈ ਐਸਾ ਗੱਲ ਕਰਦਾ ਹੈ ਤੇ ਤੁਹਾਡੀ ਲੁੱਟ ਕਰਦਾ, ਉਦੋਂ ਲੜਾਈ ਝਗੜੇ ਹੋਣੇ ਸੁਭਾਵਿਕ ਨੇ, ਉਹਨੂੰ ਬਹਾਦਰੀ ਵੀ ਮੰਨਿਆ ਜਾਂਦਾ। ਪਰ ਜੇ ਤੁਸੀਂ ਹਰੇਕ ਨੂੰ ਇੱਥੇ ਐ ਕਰਤਾ, ਇੱਥੇ ਕਰਤਾ ਤੇ ਤੁਸੀਂ ਖੰਡਾ ਖੜਕਾ ਦੇਣਾ ਹੈ, ਤੇ ਫਿਰ ਤਾਂ ਕਿਸੇ ਨੇ ਤੁਹਾਨੂੰ ਬਹਾਦਰ ਮੰਨਣ ਦੀ ਬਜਾਏ ਫਿਰ ਤਾਂ ਗੱਲ ਨਹੀਂ ਕਰਨਗੇ, ਕਿਉਂਕਿ ਉਹੀ ਚਾਕੂ ਮੇਰੇ ਹੱਥ 'ਚ ਹੈ। ਉਸੇ ਚਾਕੂ ਨਾਲ ਮੈਂ ਬੰਦੇ ਦਾ ਕੈਂਸਰ ਬਾਹਰ ਕੱਢ ਦੇਣਾ ਕੱਟ ਕੇ, ਤੇ ਜੇ ਮੈਂ ਉਸੇ ਚਾਕੂ ਨਾਲ ਉਹਦੀ ਲੱਤ ਵੜਦਾ ਸਾਫ਼ ਚੰਗੀ ਭਲੀ, ਫਿਰ ਤਾਂ ਮੈਂ ਜਲਾਦ ਹੀ ਹੋਇਆ ਨਾ। ਚਾਕੂ ਤਾਂ ਉਹੀ ਹੈ, ਚਾਕੂ 'ਚ ਕੋਈ ਫਰਕ ਨਹੀਂ। ਤੇ ਮੈਨੂੰ ਚਾਕੂ ਵਰਤਣ ਦਾ ਅਧਿਕਾਰ ਹੈ, ਮੈਂ ਚਾਕੂ ਵਰਤ ਕੇ ਉਹਦਾ ਇਲਾਜ ਕਰਨਾ, ਨਾ ਕਿ ਉਹਦੀ ਲੱਤ ਵੱਢਣੀ ਹੈ। ਜੇ ਲੱਤ ਵੱਢਦੀ ਫਿਰ ਤਾਂ ਮੈਂ ਉਹ ਜਲਾਦ ਹੋ ਗਿਆ ਨਾ, ਕਾਤਲ ਹੋ ਗਿਆ, ਕੰਮ ਕਰਨ ਵਾਲਾ ਹੋ ਗਿਆ। ਸੋ ਇਹ ਗੁਰਬਾਣੀ ਐਡਾ ਵੱਡਾ ਹਥਿਆਰ ਹੈ। ਉਹ ਗੁਰਬਾਣੀ ਨੂੰ ਇਹ ਬਹੁਤ ਆਪਣੇ, ਕਿਉਂਕਿ ਸੋਚ ਜਿੰਨੀ ਕੁ ਹੋਵੇ ਬੰਦਾ ਉਸ ਚੀਜ਼ ਨੂੰ ਓਨਾ ਕੀ ਸੋਚ ਸਕਦਾ। ਇਹ ਇੱਕ ਸਮੱਸਿਆ ਆ ਗਈ। ਅੱਛਾ, ਸਿੱਖੀ 'ਚ ਇੰਨੇ ਵਿਦਵਾਨ ਨੇ, ਇੰਨੀਆਂ ਕਥਾਵਾਂ ਹੁੰਦੀਆਂ ਨੇ, ਜੇ ਕਿਸੇ ਨੇ ਥੋੜੀ ਬਹੁਤੀ ਆਲੋਚਨਾ ਕਰਤੀ, ਸ਼੍ਰੋਮਣੀ ਕਮੇਟੀ ਨੇ, ਇੱਕ ਭਾਈ ਮਨਜਿੰਦਰ ਸਿੰਘ ਨੇ, ਉਹ ਬੜੇ ਵਧੀਆ ਜਿਹੜੇ ਹੈਗੇ ਨੇ ਕਵਿਤਾਵਾਂ ਗਾਉਂਦੇ ਨੇ। ਮੈਂ ਉਹਨਾਂ ਕਵਿਤਾਵਾਂ ਸੁਣੀਆਂ, ਉਹਨਾਂ ਨੇ ਸੱਚ ਕਿਹਾ, ਕਹਿੰਦਾ ਜਥੇਦਾਰ ਸਰਕਾਰੀ ਹੈ, ਤੇ ਕਹਿੰਦਾ ਤੇਰੀ ਕੌਮ ਖਿਲਰ ਗਈ ਸਾਰੀ। ਤੇ ਉਹ ਜਿਹੜੀ ਕੌਮ ਖਿਲਰੀ ਹੋਈ ਹੈ ਤਾਂ ਸੱਚ ਹੈ, ਉਹ ਕਵਿਤਾ ਦਾ ਰਾਹੀਂ ਪੇਸ਼ ਕਰ ਰਹੇ ਨੇ, ਢਾਡੀ ਕਵੀਸ਼ਰੀ ਰਾਹੀਂ ਪੇਸ਼ ਕਰਦੇ ਨੇ, ਗਾਉਣ ਰਾਹੀਂ ਪੇਸ਼ ਕਰਦੇ ਨੇ, ਵਾਰਾਂ ਰਾਹੀਂ ਪੇਸ਼ ਕਰਦੇ ਨੇ। ਹੁਣ ਜਿਹੜੇ ਢਾਡੀ ਵਾਰਾਂ ਰਾਹੀਂ ਪੇਸ਼ ਕਰਦੇ ਨੇ, ਉਦੋਂ ਆਪਣੇ ਤਰੀਕੇ ਨਾਲ ਗੱਲ ਕਰਦੇ, ਪਰ ਗੱਲ ਸਿੱਖ ਇਤਿਹਾਸ ਦੀ ਹੈ। ਜੋ ਸਿੱਖ ਇਤਿਹਾਸ ਤੋੜ ਕੇ ਗੱਲ ਕਰਦੇ ਨੇ ਤਾਂ ਉਹਨਾਂ ਨੂੰ ਟੋਕਿਆ ਜਾ ਸਕਦਾ। ਇਸ ਕਰਕੇ ਗੁਰਬਾਣੀ ਨੂੰ ਤੁਸੀਂ ਗੁਰਬਾਣੀ ਦੀਆਂ ਤੁਕਾਂ ਦਿਓ ਤੋੜ, ਉਹਦਾ ਅਰਥ ਹੀ ਹੋਰ ਲਿਖ ਦੋ। ਤੁਸੀਂ ਕਹਿ ਦੋ ਵੀ ਗੁਰੂਆਂ ਦਾ, ਤਾਂ ਗੁਰੂਆਂ ਦੀ ਮਤਲਬ ਕਰੀ ਜਾਓ ਵੀ ਇਹ ਤਾਂ ਜੀ ਦਾਸੀ ਦਾ ਪੁੱਤਰ ਸੀ, ਗੁਰੂ ਪੁੱਤਰ ਸੀ, ਇਸ ਕਰਕੇ ਗੱਦੀ ਨਹੀਂ ਦਿੱਤੀ, ਉਹਦੇ ਤੋਂ ਤੁਹਾਨੂੰ ਕੋਈ ਇਤਰਾਜ਼ ਨਹੀਂ। ਜਿਹੜੇ ਕਹਿੰਦੇ ਨੇ ਮੈਂ ਕਥਾ ਕਰਕੇ ਰੋਟੀ ਖਾ ਲਾਂਗਾ, ਇਹ ਜਥੇਦਾਰ ਸੀਗੇ। ਇਹਨਾਂ ਕੋਲ ਲੈ ਕੇ ਕੋਈ ਬੰਦੇ ਐਜੀਟੇਸ਼ਨ ਚਲਾ ਰਹੇ ਸੀ ਕਿਤਾਬ ਤੇ, ਵੀ ਭਾਈ ਇਤਿਹਾਸ ਦੀਆਂ ਕਿਤਾਬ ਹੋਇਆ ਕਿਵੇਂ ਹੋਇਆ, ਗੁਰਸਿੱਖ ਸੀ, ਆਪ ਅੰਮ੍ਰਿਤਧਾਰੀ ਸੀ। ਉੱਥੇ ਇਹਨਾਂ ਨੇ ਅਸਲੀ ਕਿਤਾਬ ਵੀ ਕਰਤੀ, ਕਾਲੇ ਦੀ ਜੇਬ ਵਿੱਚ ਛਪੀ ਹੋਈ ਹੈ, ਸ਼੍ਰੋਮਣੀ ਕਮੇਟੀ ਨੇ ਛਾਪੀ ਹੈ। ਫਿਰ ਕਹਿੰਦੇ ਇਹਦੇ 'ਚ ਗਲਤ ਕੀ ਹੈ? ਜੋ ਮੈਂ ਸੁਣਿਆ, ਇਹਦੇ 'ਚ ਕਿਹੜੀ ਖਾਸ ਗੱਲ ਹੈ ਜੀ, ਮੈਨੂੰ ਪਤਾ ਹੈ। ਜੇ ਪਤਾ ਭਾਈ, ਤੁਸੀਂ ਫਿਰ ਉਹਨੂੰ ਟੋਕੋ ਵੀ ਇਹ ਗਲਤ ਲਿਖੀ ਗਈ ਸੀ। ਜੀ, ਕਿਆ ਕਹੋ ਇਹ ਸਭ ਕੁਝ ਠੀਕ ਹੈ, ਜੇ ਉਹ ਜੋ ਕੁਝ ਉਹ 'ਚ ਲਿਖਿਆ ਜੇ ਠੀਕ ਹੈ ਤਾਂ ਕਹੋ। ਤੁਸੀਂ ਵਿੱਚ ਵਿਚਾਲੇ ਤਾਂ ਰਹਿ ਹੀ ਨਹੀਂ ਸਕਦੇ। ਤੁਸੀਂ ਆਪਦੇ ਵਾਸਤੇ, ਸਿੱਖ ਧਰਮ ਤਾਂ ਇਹ ਕਹਿੰਦਾ ਕਿ ਜੋ ਦੂਜਾ ਵੀ ਜ਼ੁਲਮ ਕਰਦਾ ਤੁਸੀਂ ਤਾਂ ਵੀ ਜਾਂ ਗਲਤ ਕਰਦਾ। ਤੁਸੀਂ ਦੇਖੋ ਗੁਰੂ ਨਾਨਕ ਦੇਵ ਜੀ ਪੁਰੀ 'ਚ ਗਏ, ਉਸ 'ਚ ਆਰਤੀ ਗਾਈ ਉਹਨਾਂ ਨੇ, ਗਗਨ ਮੈਂ ਥਾ ਦੀਪਕ ਬਣੇ, ਠੀਕ ਹੈ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਾ ਨਾਲੋ ਪਵਨ ਚਮਰੋ ਕਰੇ, ਸਗਲ ਬੰਦਾਏ ਫੁਲੰਤ ਜੋਤੀ। ਇਹ ਤਾਂ ਉਹਨਾਂ ਨੇ ਉੱਥੇ ਕਰਤੀ ਵੀ ਤੁਸੀਂ ਆਰਤੀ ਇਹੀ ਜਿਹੀ ਕਰ ਦਿਓ, ਅਸਲ ਆਰਤੀ ਤਾਂ ਹੈ। ਉਹਨਾਂ ਨੇ ਜਾ ਕੇ ਹਰਿਦੁਆਰ 'ਚ ਪਾਣੀ ਦੂਜੇ ਪਾਸੇ ਦਿੱਤਾ, ਉਹਨਾਂ ਨੇ ਕੁਰਕਸ਼ੇਤਰ 'ਚ ਮੀਟ ਲੈਂਦਾ, ਉਹ ਮੱਕੇ ਜਾ ਕੇ ਪੈਰ ਕਰਕੇ ਪੈ ਗਏ ਉੱਧਰ ਨੂੰ, ਕਿ ਚੰਗਾ ਜਿੱਧਰ ਰੱਬ ਖੁਦਾ ਨਹੀਂ ਹੈ ਮੇਰੇ ਪੈਰ ਉੱਧਰ ਕਰ ਲਓ। ਉਹ ਰੁਕਨਦੀਨ ਨੂੰ ਸਮਝਿਆ ਵੀ ਹਾਂ ਖੁਦਾ ਤਾਂ ਸਾਰੇ ਪਾਸੇ। ਹੁਣ ਇਹਨਾਂ ਨੇ ਕਰਾਮਾਤ ਬਣ ਕਹਿੰਦੇ ਮੱਕਾ ਹੀ ਉੱਧਰ ਘੁੰਮ ਗਿਆ। ਅਸਲ ਤੇ ਰੁਕਨਦੀਨ ਦਾ ਦਿਮਾਗ ਕਮਾਇਆ, ਸਿੱਖੀ ਬੰਦੇ ਦਾ ਜਿਹੜਾ ਗਲਤ ਪਾਸੇ ਲੱਗਾ ਦਿਮਾਗ ਹੈ,
ਉਹਨੂੰ ਘੁਮਾ ਕੇ ਸਿੱਧੇ ਪਾਸੇ ਲਾਉਂਦੀ ਹੈ। ਸਿੱਖੀ ਘੁਮਾਉਂਦੀ ਹੈ, ਸਿੱਖੀ ਦਿਮਾਗਾਂ ਨੂੰ ਘੁਮਾਉਂਦੀ ਹੈ ਚੰਗੇ ਪਾਸੇ ਲਾਉਣ ਵਾਸਤੇ। ਜਿਹੜੇ ਉਲਟੇ ਪਾਸੇ ਲੱਗੇ ਨੇ, ਪੁੱਠੇ ਕਰਮ ਕਰਦੇ ਨੇ, ਬੁਰੇ ਕਰਮ ਕਰਦੇ ਨੇ, ਧਨ ਇਕੱਠਾ ਕਰਨ 'ਚ ਲੱਗੇ ਹੋਏ ਨੇ, ਉਹਨਾਂ ਨੂੰ ਸਿੱਧੇ ਪਾਸੇ। ਸੋ ਇਸ ਕਰਕੇ ਇਹਦੀ ਬੇਅਦਬੀ ਕਿਵੇਂ ਕਹੋਗੇ ਤੁਸੀਂ? ਬੇਅਦਬੀ ਨੂੰ ਫਿਰ ਤੁਸੀਂ ਕੱਦੇ ਗ੍ਰੰਥ ਦੀ ਕਹਿੰਦੇ, ਜੇ ਮੰਨ ਲਓ ਜੇ ਸਾਰਿਆਂ ਦੀ ਕਹਿੰਦੇ ਫਿਰ ਕਿਹੜੇ ਕਿਹੜੇ ਗਿਣੋਗੇ? ਹਿੰਦੂ ਧਰਮ ਦੇ ਕਿਹੜੇ ਕਿਹੜੇ ਗ੍ਰੰਥ ਗਿਣੋਗੇ? ਕੁਰਾਨ ਨੂੰ ਵਿੱਚ ਗਿਣੋਗੇ ਜਾਂ ਨਹੀਂ? ਅੰਜੀਲ ਨੂੰ ਗਿਣੋਗੇ ਜਾਂ ਨਹੀਂ? ਬਾਈਬਲ ਨੂੰ ਗਿਣੋਗੇ ਜਾਂ ਨਹੀਂ? ਤੁਸੀਂ ਮਤਲਬ ਤੁਹਾਨੂੰ ਫੈਸਲਾ ਕਰਨਾ ਪਏਗਾ। ਫਿਰ ਜਿਹੜੇ ਉਹਨਾਂ ਦੇ ਸਾਮਸ ਕਹਿੰਦੇ ਨੇ, ਉਹਨਾਂ ਨੂੰ ਜਿਹੜੇ ਉਹਨਾਂ ਨੂੰ ਤੁਸੀਂ ਮੰਨੋਗੇ ਜਾਂ ਨਹੀਂ ਮੰਨੋਗੇ? ਵੇਦ, ਪੁਰਾਣ, ਸ਼ਾਸਤਰ, ਸਿਮਰਤੀਆਂ, ਇਹਨਾਂ ਨੂੰ ਮੰਨੋਗੇ ਤਾਂ ਕਿੰਨੀ ਹੋਈ ਗਿਣਤੀ ਹੈ। ਸੋ ਇਸ ਕਰਕੇ ਇਹ ਜਿਹੜਾ ਹੈਗਾ ਵੀ ਅਸੀਂ ਸਜ਼ਾ ਦੇ ਦਾਂਗੇ ਜੀ, ਅਸੀਂ ਪਹਿਰਾ ਲਾ ਦਾਂਗੇ ਜੀ। ਪਹਿਰੇ ਲਾ ਕੇ ਰੁਕਿਆ, ਸਜ਼ਾ ਲਾ ਕੇ ਤਾਂ ਤੁਸੀਂ ਨਸ਼ੇ ਨਹੀਂ ਰੋਕ ਸਕੇ। ਕਿੰਨੇ ਬੰਦੇ ਗੋਲੀਆਂ ਮਾਰ ਕੇ ਕਤਲ ਕਰਤਾ ਪਿਛਲੇ 6 ਮਹੀਨਿਆਂ ਦਾ ਇਤਿਹਾਸ ਲੈ ਲਓ, ਜਿੱਦਾਂ ਦਾ ਬਜਟ ਪੇਸ਼ ਹੋਇਆ ਅਜੇ 6 ਮਹੀਨੇ ਵੀ ਨਹੀਂ। ਇਹਦੇ ਵਿੱਚ ਕਿੰਨੇ ਬੰਦੇ ਭੱਜ ਗਿਆ ਸੀ ਜੀ, ਭੱਜ ਰਿਹਾ ਸੀ, ਗੋਲੀ ਵੱਜੀ ਲੱਤ 'ਚ, ਤਾਂ ਮਰਿਆ। ਲੱਤ 'ਚ ਹੀ ਗੋਲੀ ਵੱਜਦੀ ਹੈ, ਕਿਉਂਕਿ ਮਾਰ ਨਹੀਂ, ਹੁਣ ਲੱਤ 'ਚ ਹੀ ਮਾਰ ਜਾਂ ਫਿਰ ਬੋਲਦਾ। ਦੂਜਾ, ਕਿੰਨਾ ਦੇ ਘਾਟਾ ਤੇ ਬੁਲਡੋਜ਼ਰ ਕਲਚਰ ਇਸੇ ਨੂੰ ਕਿਹਾ, ਭਾਵੇਂ ਕਿ ਅਦਾਲਤਾਂ 'ਚ ਇਹ ਕਹਿੰਦੇ ਨੇ ਵੀ ਨਹੀਂ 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 ਉਹ ਤਾਂ ਨਜਾਇਜ਼ ਸਾਰੀ ਸੀ, ਵੀ ਨਜਾਇਜ਼ ਸਜ਼ਾ ਹੋਰ ਬਥੇਰੀਆਂ ਨੇ। ਜੇ ਤੁਸੀਂ ਨਸ਼ਿਆਂ ਨੂੰ, ਉਹ 'ਚ ਹਿੰਦੂ ਵੀ ਸ਼ਾਮਲ ਨੇ, ਸਿੱਖ ਵੀ ਸ਼ਾਮਲ ਨੇ, ਮੁਸਲਮਾਨ ਵੀ ਸ਼ਾਮਲ ਨੇ, ਉਹ 'ਚ ਈਸਾਈ ਵੀ ਸ਼ਾਮਲ ਨੇ, ਸਾਰੇ ਕਰ ਰਹੇ ਨੇ। ਹਰ ਕੌਮ 'ਚ ਕੋਈ ਕੌਮ ਐਸੀ ਨਹੀਂ ਜਿਹੜੀ ਕਹੇ ਸਾਡਾ ਕੋਈ ਬੰਦਾ ਨਸ਼ਾ ਨਹੀਂ ਕਰਦਾ। ਕਿਤੇ ਘੱਟ ਹੋਣਗੇ, ਵੱਧ ਹੋਣਗੇ। ਜੇ ਸਾਰੀਆਂ ਕੌਮਾਂ 'ਚ ਨਸ਼ੇ ਨੇ, ਉੱਥੇ ਤਾਂ ਤੁਹਾਨੂੰ ਕਿਸੇ ਇਹਦਾ ਗੱਲ ਵੀ ਨਹੀਂ ਵੀ ਇਹ ਹਿੰਦੂ ਹੈ, ਸਿੱਖ ਹੈ ਜੀ, ਇਹ ਮੁਸਲਮਾਨ ਹੈ, ਤੁਸੀਂ ਕਹਿੰਦੇ ਨਸ਼ਾ ਬਸ। ਤੇ ਉਹ ਤਾਂ ਤੁਸੀਂ ਰੋਕ ਨਹੀਂ ਸਕੇ ਜਦੋਂ ਸ਼ੁਰੂ ਕਰਕੇ ਵੀ। ਤੁਸੀਂ 20,000 ਬੰਦਾ ਕਹਿੰਦੇ ਹੋ ਅੰਦਰ ਕਰਤਾ, 18,000, ਤੇ ਫਿਰ ਰੁਕ ਗਿਆ। ਇੰਨੇ ਘਾਟਾ ਤੇ ਫਿਰ ਰੁਕ ਗਿਆ। ਇੰਨੇ ਬੰਦਿਆਂ ਨੂੰ ਮਾਰਤਾ, ਫਿਰ ਰੁਕ ਗਿਆ। ਸੋ ਜਦ ਤੱਕ ਤੁਸੀਂ ਹਕੀਕਤ ਤੋਂ ਪਰਾਂ ਹੋ ਕੇ ਇੱਕ ਖਿਆਲੀ ਪੁਲਾਓ ਬਣਾ ਲਿਆ, ਮਤਲਬ ਸਸਤੀ ਸ਼ੋਹਰਤ 'ਚ, ਇਹ ਕਿਹੋ ਜਿਹੀ ਸਿਆਸਤ ਹੈ? ਮੈਂ ਇਸ ਤੇ ਆਉਣਾ, ਜਿਹੜੀ ਬੇਅਦਬੀ ਦੀ ਸਿਆਸਤ ਕਹਿੰਦੇ ਨੇ। ਮਤਲਬ ਇੱਕ ਡਾਕਟਰ ਹੈ, ਉਹ ਡਾਕਟਰ ਇੱਕ ਪਾਸੇ ਸੋਚੇ ਵੀ ਯਾਰ ਜੇ ਮਲੇਰੀਆ ਫੈਲ ਜੇ, ਜੇ ਟੱਟੀਆਂ ਉਲਟੀਆਂ ਲੱਗ ਜਾਣ ਲੋਕਾਂ ਨੂੰ, ਜਾਂ ਕੋਈ ਵੱਡੀ ਬਿਮਾਰੀ ਫੈਲ ਜੇ, ਫਿਰ ਮੇਰੀ ਆਮਦਨ ਹੋਣੀ ਹੈ, ਮੇਰਾ ਸੀਜ਼ਨ ਲੱਗ ਜੂਗਾ। ਜਿਵੇਂ ਕਈ ਵਾਰ ਹੜ੍ਹਾਂ ਵਾਲੇ ਕਹਿੰਦੇ ਨੇ ਵੀ ਚੰਗਾ ਹੋਇਆ ਯਾਰ ਬਾਰਿਸ਼ ਹੋ ਕੇ, ਮਾੜਾ ਮੋਟਾ ਕੋਈ ਬੰਨ ਟੁੱਟਿਆ, ਦਰਿਆ ਦਾ ਤੁਸੀਂ ਟੁੱਟੀ, ਪੈਸੇ ਤਾਂ ਬਣਨੇ ਸ਼ੁਰੂ ਹੋਏ। ਜੇ ਕੋਈ ਡਾਕਟਰ ਇਹ ਸੋਚਦਾ ਹੈ ਕਿ ਬਿਮਾਰੀ ਫੈਲੇ ਤਾਂ ਮੈਂ, ਮੇਰੀ ਵੱਡੇ ਵੱਡੇ ਹੈ, ਮੇਰਾ ਪੈਸਾ ਬਣੇਗਾ, ਉਹ ਡਾਕਟਰ ਨਹੀਂ। ਉਹਨੂੰ ਡਾਕਟਰ ਬਣਨ ਦੀ ਬਜਾਏ ਮੇਰਾ ਖਿਆਲ ਸ਼ਮਸ਼ਾਨ ਘਾਟ ਦੇ ਵਿੱਚ ਨਾ ਲੱਕੜਾਂ ਦਾ ਵਪਾਰ ਕਰ ਲੈਣਾ ਚਾਹੀਦਾ ਹੈ। ਕਫਨ ਦਾ, ਲੱਕੜਾਂ ਦਾ, ਸਮੱਗਰੀ ਦਾ, ਸਾਰਾ ਕੁਝ ਹੀ ਵਿਕਦਾ, ਉਸੇ ਠੇਕਾ ਲੈ ਲੈ, ਨਾ ਬਹੁਤੇ ਪੜਨ ਦੀ ਲੋੜ ਆ ਉਹਦੇ 'ਚ। ਕਿ ਜੇ ਉਹਨੇ ਅਸਲੀ ਵਪਾਰ ਕਰਨਾ, ਸੱਚ ਦਾ ਵੱਖਰ ਕਰਨਾ, ਸੱਚ ਦਾ ਸੌਦਾ ਕਰਨਾ, ਫਿਰ ਉਹਨੂੰ ਇਹ ਸਮਝਣਾ ਪਊ ਕਿ ਮੈਂ ਲੋਕਾਂ 'ਚ ਇੱਕ ਸਿਹਤ ਦੀ ਭਾਵਨਾ ਪੈਦਾ ਕਰਾਂ ਕਿ ਲੋਕ ਮੇਰੇ ਕੋਲ ਆਉਣ ਕਿ ਦੇਖੋ ਜੀ ਮੇਰਾ ਬਲੱਡ ਪ੍ਰੈਸ਼ਰ ਠੀਕ ਹੈ, ਉਹਦੇ ਮੈਨੂੰ ਪੈਸੇ ਦੇ ਕੇ ਜਾਣ, ਮੈਨੂੰ ਦੱਸੋ ਮੈਂ ਖਾਇਆ ਕੀ ਕਰਾਂ। ਸਿਹਤ ਚੰਗੀ ਵਾਲੇ ਆਉਣ ਵੀ ਅਸੀਂ ਹੋਰ ਚੰਗੀ ਕਿਵੇਂ ਬਣਾਈਏ। ਪੈਸਾ ਤਾਂ ਉਹਨਾਂ ਨੂੰ ਫਿਰ ਵੀ ਮਿਲ ਗਿਆ, ਇੱਜ਼ਤ ਤਾਂ ਫਿਰ ਵੀ ਮਿਲੂਗੀ, ਪਰ ਸਵਾਲ ਇਹ ਹੈ ਤੁਹਾਡਾ ਮਨ ਕੀ ਹੈ? ਤੁਹਾਡਾ ਮਨ ਲੋਕਾਂ ਨੂੰ ਬਿਮਾਰ ਕਰਕੇ ਪੈਸੇ ਖੱਟਣ ਦਾ ਹੈ ਜਾਂ ਲੋਕਾਂ ਨੂੰ ਰਾਜੀ ਕਰਕੇ ਪੈਸੇ ਖੱਟਣ ਦਾ? ਪੈਸੇ ਤੁਹਾਨੂੰ ਚਾਹੀਦੇ ਨੇ, ਤੁਸੀਂ ਆਪਦਾ ਗਿਆਨ ਲੋਕਾਂ ਦੀ ਸਿਹਤ ਨੂੰ ਚੰਗੇ ਬਣਾਉਣ ਵਾਸਤੇ ਵਰਤਣਾ ਹੈ ਜਾਂ ਉਹਨੂੰ ਖਰਾਬ ਕਰਨ ਵਾਸਤੇ। ਮੈਂ ਇੱਥੇ ਇੱਕ 40 ਸਾਲ ਪੁਰਾਣੀ ਗੱਲ ਹੈ, ਕਾਨਫਰੰਸ ਸੀ ਸਾਡੇ ਪਟਿਆਲੇ, ਨੈਸ਼ਨਲ ਰਾਸ਼ਟਰੀ ਕਾਨਫਰੰਸ। ਮੈਂ ਉਹ 'ਚ ਕਿਹਾ ਵੀ ਜਿੰਨੇ ਆਪਾਂ ਇਹ ਹਸਪਤਾਲ ਬਣਾਉਣੇ ਆ, ਆਪਾਂ ਇੰਨੇ ਡਾਕਟਰ ਬਣਾਉਣੇ ਆ, ਇੰਨਾ ਸਾਜੋ ਸਮਾਨ ਲੈਣੇ ਆ, ਆਪਾਂ ਨੂੰ ਤਮਗੇ ਮਿਲਦੇ ਨੇ, ਆਪਣੇ ਗਲਾਂ 'ਚ ਹਾਰ ਪੈਂਦੇ ਨੇ, ਆਪਣੇ ਲਿਖੇ ਹੋਏ ਖੋਜ ਪੱਤਰ ਛਾਪਦੇ ਨੇ, ਆਪਾਂ ਨੂੰ ਇਨਾਮ ਮਿਲਦੇ ਨੇ, ਚੰਗੀਆਂ ਤਨਖਾਹਾਂ ਵੀ ਮਿਲਦੀਆਂ ਨੇ, ਵੀ ਇਹ ਸਾਰਾ ਕੁਝ ਹੈ ਕਾਹਦੇ ਵਾਸਤੇ? ਇਹ ਇਸ ਵਾਸਤੇ ਲੋਕਾਂ ਦੀ ਸਿਹਤ ਚੰਗੀ ਹੋਵੇ। ਜੇ ਲੋਕਾਂ ਦੀ ਸਿਹਤ ਤਾਂ ਮਾੜੀ ਹੋਈ ਜਾਂਦੀ, ਫਿਰ ਇਹ ਟਮਟਮੇ ਦਾ ਕੀ ਕਰਨਾ? ਇਹ ਆਏ ਨਹੀਂ, ਮੈਂ ਹਵਾ ਤੇ ਗੱਲ ਕਰਨਾ, ਔਰ 40 ਸਾਲ ਪਹਿਲਾਂ ਕਿਹਾ ਕਿ ਫਿਰ ਕੀ ਕਰਨਾ? ਫਿਰ ਤਾਂ ਹੀ ਹੈ ਵੀ ਆਪਾਂ ਠੀਕ ਹੈ, ਆਪਾਂ ਹੁਣ ਪੁਜਾਰੀ। ਫਿਰ ਜਿਹੜਾ ਇਹ ਆ ਬੇਅਦਬੀ ਵਾਲੀ ਗੱਲ ਕਰਦੇ ਨੇ, ਇਹ ਵੀ ਸੁਣਦਾ ਫਿਰਨਾ,
ਬੇਅਦਬੀਆਂ ਤੇ ਤਾਂ ਜੇ ਕਾਨੂੰਨ ਬਣਾਉਣਾ, ਡਾਕਟਰੀ ਦੀ ਬੇਅਦਬੀ ਤੇ ਕਾਨੂੰਨ ਬਣਿਆ ਹੋਇਆ। ਅੱਛਾ ਜੀ। ਉਹ ਕੀ ਹੈ ਵੀ ਜਿਹਦੇ ਕੋਲ ਡਾਕਟਰੀ ਦਾ ਸਰਟੀਫਿਕੇਟ ਨਹੀਂ, ਉਹ ਡਾਕਟਰੀ ਨਹੀਂ ਕਰ ਸਕਦਾ। ਹੂੰ ਠੀਕ ਹੈ, ਇਹ ਮਤਲਬ ਉਹ ਬੇਅਦਬੀ ਹੋ ਗਈ ਨਾ ਡਾਕਟਰੀ, ਜਿਹਨੂੰ ਆਉਂਦਾ ਨਹੀਂ ਉਹ ਕਰੀ ਜਾਂਦਾ। ਹੂੰ ਕੀਰਤਨੀ ਤੇ ਤਾਂ ਕਿਸੇ ਚ ਇਹੀ ਚੀਜ਼ ਤਾਂ ਹੈ ਨਹੀਂ ਨਾ, ਕਥਾਕਾਰ ਤੇ ਤਾਂ ਹੈ ਨਹੀਂ ਵੀ ਜਿੰਨਾ ਚ ਤੂੰ ਇੰਨਾ ਨਹੀਂ ਪੜਿਆ ਹੋਇਆ ਕਥਾ ਨਹੀਂ ਕਰ ਸਕਦਾ, ਉਹਦੇ ਚ ਹੈਗਾ। ਉਹ ਗੱਲ ਵੱਖਰੀ, ਦੂਜੇ ਫਿਰ ਵੀ ਕਰੀ ਜਾਂਦੇ ਨੇ, ਪਰ ਉਹਦੇ ਚ ਐਨ ਮਾਪਦੰਡ ਹੈ। ਮਦਰਾਸ ਦੀ ਕਾਨਫਰੰਸ ਸੀ 1990 ਚ, ਉੱਥੇ ਡਾਕਟਰ ਕਿਉਂ ਸੁਣਾ ਰਿਹਾ ਵੀ ਕਾਨੂੰਨ ਕਿਵੇਂ ਤੁਹਾਨੂੰ ਰੋਕਣਾ ਹੁੰਦਾ। ਤੁਸੀਂ ਚੰਗਾ ਕਰਿਆ ਜੇ ਚਰਚਾ ਕਰੀਏ, ਕਹਿੰਦੇ ਨੇ ਹੋਰ ਨੇ ਵੀ ਕਰੀਏ, ਪਰ ਮੈਂ ਇਹ ਪਾਸੇ ਨਹੀਂ ਗੱਲ ਕਰੀ ਕਦੇ, ਐਵੇਂ ਮੇਰੇ ਮਨ ਚ। ਉੱਥੇ ਉਹਨਾਂ ਨੇ ਜੀ ਖੜੇ ਹੋ ਕੇ ਕਹਿੰਦੇ ਦੇਖੋ ਹੋਣਾ ਚਾਹੀਦਾ ਵੀ ਕਿਸੇ ਕੈਮਿਸਟ ਦੀ ਦੁਕਾਨ ਤੋਂ ਜਾ ਕੇ ਬੰਦਾ ਦਵਾਈ ਨਾ ਖਰੀਦ ਸਕੇ ਬਿਨਾਂ ਡਾਕਟਰ ਦੇ ਲਿਖੇ। ਵੱਡਾ ਹਾਲ ਭਰਿਆ ਹੋਇਆ, ਦੇ ਮਹਾਰਾਜ ਜੀ ਨੇ ਉੱਥੇ। ਤੇ ਜਦੋਂ ਉਹਨਾਂ ਨੇ ਕਹਿਤਾ ਆ ਜਿਵੇਂ ਇਹੀ ਵੀ ਸੋਚੋ ਭਿੱਟੋ ਇੰਨਾ ਪਹਿਲਾਂ ਆ ਹੋਵੇ ਐ ਹੋਵੇ, ਉਹੀ ਉਹਨਾਂ ਨੇ ਕਰਨਾ ਵੀ ਇਹ ਜਿਹਾ। ਮੈਂ ਖੜਾ ਹੋ ਗਿਆ, ਮੈਂ ਕਿਹਾ ਪਹਿਲਾਂ ਤੁਸੀਂ ਐ ਦੱਸੋ ਗੈਰ ਵਿਗਿਆਨ ਨੂੰ ਕਹਿੰਦੇ ਇਹ ਵਿਗਿਆਨ ਕਿਹਨੂੰ ਕਹਿੰਦੇ? ਜਿਹੜੀ ਆਧੁਨਿਕ ਦਵਾ ਵਿਗਿਆਨ ਅਸੀਂ ਪ੍ਰੈਕਟਿਸ ਕਰਦੇ ਹਾਂ, ਇਹ ਵੀ ਜ਼ਰੂਰ ਜੇ ਵਿਗਿਆਨ ਦਾ ਮੁਲਾਮਾ ਚੱਲਿਆ ਹੋਇਆ। ਇੱਕ ਮੈਂ ਵੀ ਸਾਡਾ ਦਰਸ਼ਨ ਦੀ ਦੁਬਦਾ, ਅਸੀਂ ਤਾਂ ਸਰੀਰ ਨੂੰ ਮਸ਼ੀਨ ਸਮਝ ਲਿਆ, ਅਸੀਂ ਮਨ ਨੂੰ ਤਾਂ ਕੋਈ ਸਮਝਿਆ ਹੀ ਨਹੀਂ। ਮਨ ਤੇ ਸਰੀਰ ਦੋਨੇ ਹੀ ਨੇ। ਦੂਜਾ ਮੈਂ ਕਿਹਾ ਤੁਸੀਂ ਕਹਿਤਾ ਵੀ ਸਾਡੇ ਲਿਖੇ ਬਿਨਾਂ ਦਵਾਈ ਨਾ ਵਿਕੇ। ਉਦੋਂ 10 ਪੈਸਿਆਂ ਦੀ ਗੋਲੀ ਆਉਂਦੀ ਸੀ ਆ ਪੈਰਾਸੀਟਾਮੋਲ ਦੀ, ਜੀ ਪਤਾ ਨਹੀਂ ਭਾਈ 25 ਪੈਸੇ ਦੀ, ਮੈਂ ਕੁਝ ਕਿਹਾ ਤੁਸੀਂ ਹੈਗੇ ਹੋ ਪੁਜਾਰੀ, ਜਿੰਨਾ ਚਿਰ ਤੁਹਾਨੂੰ ਪੂਜਾ ਨਾ ਕਰੇ ਅਗਲਾ 10-20 ਰੁਪਏ ਦੀ, ਉਹਨਾਂ ਚਿਰ ਸਿਰ ਦੁਖਦੇ ਦੀ ਲੈ ਸਕਦਾ 25 ਪੈਸੇ ਦੀ, ਕਿਉਂਕਿ ਤੁਹਾਡੇ ਦੰਦ ਕਸਾਈ ਦੇਣੀ ਪਹਿਲਾਂ ਜ਼ਰੂਰੀ ਹੈ, ਪਹਿਲਾਂ ਤੁਹਾਡੇ ਪੈਰੀ ਜ਼ਰੂਰੀ ਹੈ। ਉਸ ਤੋਂ ਬਗੈਰ ਉਹਦੀ ਕਿਵੇਂ ਹਿੰਮਤ ਪੈ ਜੇ ਵੀ ਉਹ 25 ਪੈਸੇ ਦੀ ਗੋਲੀ ਆਪੇ ਖਰੀਦਦੇ ਜਾ ਕੇ? ਕੈਮਿਸਟ ਦੀ ਹਿੰਮਤ ਪੈ ਜੇ ਉਹਨੂੰ ਦੇ ਦੇ ਗੋਲੀ ਉਹ, ਕਿਉਂਕਿ ਪੰਡਤਾਂ ਨੇ ਲਿਖਿਆ ਨਹੀਂ, ਤੁਹਾਡੇ ਪੰਡਤਾਂ ਕੋਲ ਆ ਕੇ ਪੂਜਾ ਕਰਨੀ ਜ਼ਰੂਰੀ ਹੈ। ਫਿਰ ਤੁਸੀਂ ਆਪਦੀ ਦਕਸ਼ਨਾ ਆਪ ਹੀ ਤੈਅ ਕਰਨੀ ਹੈ। ਫਿਰ ਤੁਸੀਂ ਕਹੋਗੇ ਸਾਨੂੰ ਤਾਂ 50 ਰੁਪਏ ਚਾਹੀਦੇ ਨੇ, ਸਾਨੂੰ ਤਾਂ 100 ਰੁਪਏ ਚਾਹੀਦਾ। ਲੋਕਾਂ ਨੂੰ ਉਹੀ ਸੰਗੀ ਘੁੱਟ ਦੋ। ਮੈਂ ਕਿਹਾ ਮੈਂ ਨਹੀਂ ਪਾਸ ਹੋਣ ਦਿੱਤੀਆਂ ਦੋਨੇ ਕਹਿੰਦਾ। 500 ਡਾਕਟਰ ਬੈਠਾ ਉੱਥੇ, ਨਹੀਂ ਪਾਸ ਹੋਣ ਦਿੱਤੀਆਂ ਇਕੱਲੇ ਨੇ। ਮੈਂ ਕਿਹਾ ਮਤਲਬ ਕੀ ਇਹਦੇ ਚ? ਸਾਨੂੰ ਪੁੱਛ ਕੇ ਲਵੇ ਕਿ ਸਾਤੋਂ ਪਰਚੀ ਲਿਖਾ ਕੇ ਲਵੇ ਜੀ, ਮਤਲਬ ਬੰਦੇ ਮਰੀ ਜਾਣ ਤੇ ਤੁਸੀਂ ਆਪਣੇ ਪੈਸੇ ਬਣਾਈ ਜਾਓ। ਬਿਲਕੁਲ ਨਹੀਂ ਹੋਣਾ ਚਾਹੀਦਾ, ਗਲਤ ਹੈ। ਸੋ ਮੈਂ ਤਾਂ ਕਹਿਣਾ ਤੁਹਾਨੂੰ ਮੌਕੇ ਤੇ ਹਰ ਗੱਲ ਕਰਨੀ ਪਏਗੀ। ਅੱਜ ਬੇਅਦਬੀਆਂ ਦੇ ਮਾਮਲੇ ਤੇ ਜਿਹੜੇ ਧਾਰਮਿਕ ਨੇਤਾ ਨੇ ਕਿੰਨੇ ਕੁ ਬੋਲੇ ਨੇ? ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਕਹਿੰਦੇ? ਜਿਹੜੀਆਂ ਅਸਲੀ ਬੇਅਦਬੀਆਂ ਨੇ ਉਹ ਤੇ ਬੋਲਦੇ ਨਹੀਂ, ਨਾ ਉਹ ਤੇ ਬੋਲਦੇ ਨਹੀਂ। ਜੇ ਬੋਲਦੇ ਤਾਂ ਦੱਸ ਦੋ, ਰੌਲਾ ਰੌਲਾ ਤੱਕ ਪਾ ਲੈਂਦੇ ਨੇ। ਬੋਲਣ ਦਾ ਮਤਲਬ ਤਾਂ ਕੀ ਰਹਾ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਇਸ ਤਰ੍ਹਾਂ ਸੋ ਇਹ ਮਿਹਨਤ ਦੇਣ ਦੀ ਬਜਾਏ ਵੀ ਸਾਡੇ ਵਾਲੇ ਬਿੱਲ ਨੂੰ ਹੀ ਬਦਲ ਕੇ ਜਾ ਕੇ ਦਿਨ ਅਗਲੀ ਲੈਂਦਾ ਸੀ, ਪਰ ਉਹ ਨਹੀਂ ਪਾਸ ਹੋ ਰਿਹਾ। ਚੰਗਾ ਹੋਇਆ ਪਰ ਬੇਅਦਬੀਆਂ ਨੂੰ ਰੋਕਣ ਦਾ, ਕਿਉਂਕਿ ਉਹ ਤਾਂ ਉਸਦੇ ਵੈਸੀ ਝੰਡਾ ਬਰਦਾਰ ਨੇ ਸਿੱਖੀ ਦੇ, ਜਿਹੜੇ ਕਹਿ ਰਹੇ ਨੇ ਤੇ ਉਹ ਬਿੱਲ ਲਿਆ ਰਹੇ ਨੇ। ਬਸ ਸਿੱਖੀ ਦਾ ਪ੍ਰਚਾਰ ਨਹੀਂ ਕਰਨਾ, ਬਿੱਲ ਰਾਹੀਂ ਗੁਰੂ ਗ੍ਰੰਥ ਸਾਹਿਬ ਨੂੰ ਵੱਡੇ ਮਹਿਲ 'ਚ ਬੰਦ ਕਰਕੇ ਰੱਖਣਾ, ਇਹ ਮਤਲਬ ਹੈ ਉਹਨਾਂ ਦਾ। ਸੋ ਇਹ ਗਲਤ ਹੈ। ਇਹ ਮੈਨੂੰ ਲੱਗਦਾ ਨਹੀਂ ਵੀ ਇਹਦਾ ਕੋਈ ਫਾਇਦਾ ਹੈ। ਇਹ ਬਿੱਲ ਪਹਿਲਾਂ ਇਹਨਾਂ ਨੇ ਕਿਹਾ ਸੀ ਲੈ ਕੇ ਆਵਾਂਗੇ, ਫਿਰ ਇਹਨਾਂ ਨੇ ਕਹਿਤਾ ਇਹ ਬਾਰ-ਬਾਰ ਬਦਲਦੇ ਨੇ, ਫਿਰ ਕਹਿਤਾ ਵੀ ਨਹੀਂ ਅਜੇ ਨਹੀਂ ਲਿਆਉਣਾ, ਹੁਣ ਕਹਿਤਾ ਅਸੀਂ ਖਰੜਾ ਪੇਸ਼ ਕਰਾਂਗੇ, ਫਿਰ ਅਸੀਂ ਆਪਦੀ ਪਾਰਟੀ ਲੋਕਾਂ ਨੂੰ ਪੁੱਛਾਂਗੇ। ਜਦ ਕਿ ਇਹਦਾ ਵਿਧੀਵਤ ਤਰੀਕਾ ਹੈਗਾ, ਚਲੋ ਜੋ ਵੀ ਹੈ ਉਹ ਇਹ ਹੈ ਕਿ ਇਹ ਇੱਕ ਵਿਧਾਨ ਸਭਾ ਦੀ ਕਮੇਟੀ ਬਣਾਓ ਤੇ ਉਹ ਬਿੱਲ ਕਮੇਟੀ ਦੇ ਹਵਾਲੇ ਕਰ ਦੇਣ। ਕਮੇਟੀ ਉਹ ਬਿੱਲ ਨੈਟ ਤੇ ਪਾ ਦੇ ਵੀ ਜਿਹਨੇ ਲਾਉਣਾ ਲਾ ਲਓ, ਲੋਕਾਂ ਦੀ ਰਾਏ ਮੰਗੇ। ਉਹ ਚਾਹੇ ਆਪਦਾ ਈਮੇਲ ਕਰਕੇ ਦੇ ਦੇਣ, ਚਾਹੇ ਵਟਸਐਪ ਰਾਹੀਂ ਦੇ ਦੇਣ, ਚਾਹੇ ਉਹ ਚਿੱਠੀ ਪਾ ਕੇ ਦੇ ਦੇਣ, ਚਾਹੇ ਮਿਲ ਕੇ ਦੇ ਦੇਣ। ਰਾਏ ਦੇਣ ਦਾ ਜਦੋਂ ਰਾਏ ਵਿਦਵਾਨਾਂ ਦੀ, ਧਾਰਮਿਕ ਆਗੂਆਂ ਦੀ, ਸਿਆਸੀ ਆਗੂਆਂ ਦੀ, ਵੱਖ-ਵੱਖ ਉਹਨਾਂ ਦੇ ਸ਼ਹਿਰੀਆਂ ਦੀ, ਪੇਂਡੂਆਂ ਦੀ, ਪੜ੍ਹਿਆਂ ਦੀ, ਅਨਪੜ੍ਹਾਂ ਦੀ, ਉਹ ਰਾਏ ਜਦ ਆ ਗਈ
ਹੈ, ਜਿਨ੍ਹਾਂ ਨੂੰ ਉੱਚੀਆਂ ਜਾਤਾਂ ਕਹੀਆਂ ਉਹਨਾਂ ਦੀ, ਜਿਨ੍ਹਾਂ ਨੂੰ ਨੀਚੀਆਂ ਕਿਹਾ ਜਾਂਦਾ ਉਹਨਾਂ ਦੀ, ਹਰੇਕ ਦੀ ਰਾਏ, ਜਨ ਜਨ ਸੰਗਤ ਦੀ, ਜਦੋਂ ਸੰਗਤ ਦੀ ਰਾਏ ਆ ਜੇ ਫਿਰ ਉਹ ਤੇ ਵਿਚਾਰ ਕਰਨਾ, ਕਾਨੂੰਨਦਾਨਾਂ ਦੀ, ਤੁਸੀਂ ਦਿਖਾਰੀਆਂ ਦੀ, ਕਿਉਂਕਿ ਦਿਖਾਰੀ ਨੂੰ ਪਤਾ ਵੀ ਕਿਹੜੀ ਗੱਲ ਕਿਵੇਂ ਲਿਖੀ ਦੀ ਹੈ, ਕਿਵੇਂ ਆ, ਉਹਨੂੰ ਕਿਵੇਂ ਸਾਹਮਣਾ। ਸੋ ਮੈਨੂੰ ਐਂ ਲੱਗਦਾ ਹੈ ਕਿ ਬਹੁਤ ਵੱਡਾ ਗੁਰਬਾਣੀ ਪਾਠ ਦਾ ਮਾਮਲਾ ਨਹੀਂ ਕਰਦਾ। ਗੁਰਬਾਣੀ ਸਿੱਖਿਆ ਹੈ, ਗੁਰਬਾਣੀ ਕਾਨੂੰਨ ਹੈ, ਗੁਰਬਾਣੀ ਇਨਸਾਫ ਹੈ, ਗੁਰਬਾਣੀ ਰੂਹਾਨੀਅਤ ਹੈ, ਗੁਰਬਾਣੀ ਇਨਸਾਨੀਅਤ ਹੈ, ਗੁਰਬਾਣੀ ਗਿਆਨ ਹੈ, ਗੁਰਬਾਣੀ ਦਿਆਲਤ ਹੈ, ਗੁਰਬਾਣੀ ਪ੍ਰਸ਼ਾਸਨ ਹੈ, ਗੁਰਬਾਣੀ ਨਿਆਏ, ਗੁਰਬਾਣੀ ਬਰਾਬਰਤਾ ਹੈ, ਗੁਰਬਾਣੀ ਕਿਰਤ ਹੈ, ਗੁਰਬਾਣੀ ਉਤਪਾਦਨ ਹੈ, ਮਨਹਾਰੀ ਕਿਰਸਾਨੀ ਕਰਨੀ, ਧਰਮ ਭੋਜਨ ਹੈ, ਭੁੱਖੇ ਭਗਤ न कीजिए जे माला अपनी लीजिए, देखो मांगो संतन रेना, मैं ना ही किसी का देना। सो इस करके गुरबानी में इस पास लेके जाना। बाकी मैं 12 मिनटा च खत्म करता, 15-20 मिनटा च करो, अद्धे क पौने घंटे च करो, कितना खर्चा होया उससे। जे तुसीं श्रद्धांजलि दे के उठ जाना है, बुलाया कदे वास्ते? यह मैं तुहानूं ਤੁਸੀਂ ਅਬੋਰਡ ਦੇ ਮਾਮਲੇ 'ਚ ਜਵਾਬ ਦੇ ਦਿਓ ਨਾ, ਕਰ ਲਓ ਚਰਚਾ, ਉਸ ਤੇ ਕੀ ਹਰਜ ਹੈ ਉਹਦੀ ਚਰਚਾ ਕਰਨ ਦੀ, ਜਾਂ ਫਿਰ ਲੈ ਕੇ ਨਾ ਤੁਹਾਨੂੰ ਇਹ ਪੰਗਾ ਤਾਂ ਪਊਗਾ। ਜਾਂ ਤਾਂ ਇਜਲਾਸ ਕਰੋ ਨਾ, ਜੇ ਕਰਦੇ ਹੋ ਫਿਰ ਤੁਹਾਨੂੰ ਪਤਾ ਵੀ ਇਹ ਸਵਾਲ ਉੱਠੇਗਾ, ਕਿਉਂ ਨਹੀਂ ਉੱਠੇਗਾ ਸਵਾਲ ਇਹ। ਸੋ ਇਸ ਕਰਕੇ ਇਹ ਪੈਸਾ ਵੀ ਵੇਸਟ ਕਰ ਰਹੇ ਨੇ, ਇਹ ਸਮਾਂ ਵੀ ਵੇਸਟ ਕਰ ਰਹੇ ਨੇ, ਔਰ ਸਾਰੀਆਂ ਸਿਆਸੀ ਪਾਰਟੀਆਂ ਦਾ ਇਹੀ ਹਾਲ ਹੈ। ਕਿਹੜੀਆਂ ਸਿਆਸੀ ਪਾਰਟੀਆਂ ਨੇ ਮੰਗ ਕਰੀ ਹੈ ਕਿ ਆਪਾਂ ਚਲੋ ਬੇਅਦਬੀ ਨਹੀਂ ਮਾਮਲਾ ਲਾ ਲਓ, ਵੀ ਪਹਿਲਾਂ ਆਪਾਂ ਬੇਅਦਬੀਆਂ ਤੇ ਚਰਚਾ ਕਰੀਏ ਖੁੱਲ੍ਹ ਕੇ। ਇੱਕ ਤਾਂ ਸਭ ਨੂੰ ਦੁਨੀਆਂ ਨਹੀਂ ਲੈਂਦਾ ਦੇਣੀਆਂ, ਗੱਡੀਆਂ ਦੇ ਕੋਲ ਨੇ, ਇੱਥੇ ਚਾਹ ਪਾਣੀ ਮਿਲਣਾ, ਪੀਏ ਡੀਏ ਮਿਲਣਾ, ਇੱਕ ਹਫ਼ਤਾ ਚਰਚਾ ਕਰ ਲੈਣਾ। ਵੀ ਆਪਾਂ ਪਾਰਟੀ ਲਾਈਨਾਂ ਦਾ ਚੱਕਰ ਨਹੀਂ ਹੈ, ਜਿਹਨੂੰ ਵੀ ਕੋਈ ਗਿਆਨ ਕੁਛ ਚਰਚਾ ਕਰੋ, ਚਰਚਾ ਕਰਨ ਨੂੰ ਤਿਆਰ ਨਹੀਂ, ਬਿੱਲ ਪਾਸ ਕਰਨ ਨੂੰ ਤਿਆਰ ਨਹੀਂ। ਇਸ ਕਰਕੇ ਇਹ ਪੰਜਾਬ ਦਾ ਦੁਖਾਂਤ ਹੈ। ਮੈਂ ਪੰਜਾਬ ਦੇ ਵਿੱਚ ਉਹ ਘੱਟ ਪੜ੍ਹੇ ਨੁਮਾਇੰਦੇ ਦੇਖੇ ਨੇ ਜਿਨ੍ਹਾਂ ਨੂੰ ਗਿਆਨ ਬਹੁਤ ਸੀ, ਜਿਨ੍ਹਾਂ ਨੂੰ ਪਤਾ ਸੀ ਇਹ ਗੱਲ ਕਰਨੀ ਹੈ, ਇਹ ਨਹੀਂ ਕਰਨੀ। ਪਰ ਹੁਣ ਤਾਂ ਬੜੇ ਪੜ੍ਹੇ ਲਿਖੇ ਜਿਹੜੇ ਨੇ, ਉਹਨਾਂ ਕੋਲ ਡਿਗਰੀਆਂ, ਕਿਸੇ ਕੋਲ ਸੱਚੀਆਂ ਹੋਣਗੀਆਂ, ਕਿਸੇ ਕੋਲ ਸ਼ਾਇਦ ਝੂਠੀਆਂ ਵੀ ਹੋਣ, ਕਿਉਂਕਿ ਹੁਣ ਤਾਂ MBA ਦੀਆਂ ਡਿਗਰੀਆਂ ਝੂਠੀਆਂ ਨਿਕਲਣ ਲੱਗ ਗਈਆਂ। ਤੇ ਉਹ ਬੰਦੇ ਡਿਗਰੀ ਧਾਰਕ ਜ਼ਰੂਰ ਨੇ, ਪਰ ਉਹ ਗਿਆਨ ਦਾ ਕਿਤੇ ਨਾ ਕਿਤੇ ਸੀਮਤ ਹੋਣ ਲੱਗ ਗਿਆ। ਇਹ ਸਾਡੀ ਸਮੱਸਿਆ। ਗਿਆਨ ਤੋਂ ਬਿਨਾਂ ਸਮਾਜ ਨਹੀਂ ਚੱਲਦਾ। ਗਿਆਨ ਹੀ ਤੁਹਾਨੂੰ ਕਰਨ ਬਿਲਕੁਲ ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਲੈ ਲਈਏ ਕਿ ਗਿਆਨ, ਹਾਂ, ਬਾਦਲ ਸਰਕਾਰ ਵੇਲੇ ਵੀ ਤੇ ਕੈਪਟਨ ਸਰਕਾਰ ਵੇਲੇ ਵੀ ਇਹ ਬਿੱਲ ਪੇਸ਼ ਹੁੰਦੇ ਆ ਬੇਅਦਬੀਆਂ ਉੱਤੇ, ਤੇ ਹੁਣ ਫਰਕ ਕੀ ਹੈ ਇਹਨਾਂ ਦੇ ਵਿੱਚ ਥੋੜਾ ਜਿਹਾ? ਕਿੰਨਾ ਚ ਮੈਂ ਸਵਾਲ ਨਹੀਂ ਸਮਝਿਆ ਤੁਹਾਡਾ, ਕਿਥੋਂ ਵਿੱਚੋਂ ਆਵਾਜ਼ ਬੰਦ ਹੋ ਗਈ। ਡਾਕਟਰ ਸਾਹਿਬ, ਜਿਵੇਂ ਬਾਦਲ ਸਰਕਾਰ ਵੇਲੇ ਵੀ ਇਹਦੇ ਉੱਤੇ ਬੇਅਦਬੀ ਵਿਰੋਧੀ ਬਿੱਲ ਪੇਸ਼ ਹੁੰਦਾ ਇੱਕ ਵਾਰ, ਤੇ ਕੈਪਟਨ ਸਰਕਾਰ ਵੇਲੇ ਵੀ, ਤੇ ਅੱਜ ਵਾਲਾ ਮਾਮਲਾ, ਇਹਨਾਂ 'ਚ ਫਰਕ ਆਪਾਂ ਕੀ ਮੰਨਦੇ ਆ? ਨਹੀਂ, ਫਰਕ ਤਾਂ ਪਹਿਲੀ ਗੱਲ ਹੈ ਉਹ ਪਾਸ ਨਹੀਂ ਨਾ ਹੋਏ, ਪੇਸ਼ ਹੀ ਹੋਏ ਨੇ ਜੀ। ਇਹਨਾਂ ਨੂੰ ਲੱਗਦਾ ਵੀ ਅਸੀਂ ਪਾਸ ਕਰ ਦਾਂਗੇ। ਦੂਜਾ ਇਹ ਹੈ, ਉਦੋਂ ਹਾਲਾਤ ਹੋਰ ਸੀਗੇ, ਹੁਣ ਹਾਲਾਤ ਹੋਰ ਹੋ ਗਏ। ਜਿਹੜੀਆਂ ਆ ਦਰਬਾਰ ਸਾਹਿਬ 'ਚ ਹੋਰ ਸਾਰੀਆਂ ਬੇਅਦਬੀਆਂ ਹੋਈਆਂ ਨੇ, ਇਹ ਤਾਂ ਉਹ ਕੈਪਟਨ ਸਾਹਿਬ ਤੋਂ ਬਾਅਦ ਹੋਈਆਂ ਨੇ, ਜਿੰਨੇ ਹੁਣ ਫਿਰ ਉਹਦੇ ਨਾਲ ਕਤਲ ਹੋਣੇ ਸ਼ੁਰੂ ਹੋ ਗਏ। ਤੇ ਕੈਪਟਨ ਸਾਹਿਬ ਨੇ ਤਾਂ ਜੇ ਆਪਾਂ ਕਹਿ ਸਕਦੇ ਵੱਧ ਤੋਂ ਵੱਧ ਜਿਹੜਾ ਉੱਥੇ ਕਰਿਆ ਸੀ ਕਤਲ, ਅੱਧ ਵਿਚਾਰਾ ਮਾਰ ਕੇ ਟੰਗਿਆ ਸੀ ਵੀ ਸਾਡਾ ਜੀ ਸਰਵਲੋਕ ਗ੍ਰੰਥ ਦੀ ਬੇਅਦਬੀ ਕਰਤੀ ਇਸਨੇ। ਹਾਲਾਂਕਿ ਉਹ ਗ੍ਰੰਥ ਮੈਂ ਤਾਂ ਕਦੇ ਮਾੜਾ ਮਿੱਟੀ ਦਾ ਉਹ ਵੀ ਨਹੀਂ ਲੱਗਿਆ ਹੋਇਆ ਦੇਖਿਆ। ਤੇ ਸਾਡੇ ਕੋਲ ਤਾਂ ਰੋਜ਼ ਹੀ ਗਿਰੇ ਹੋਏ ਬੰਦੇ ਮਰ ਕੇ, ਜੀ ਗਿਰ ਕੇ ਮਰ ਗਿਆ, ਇਹਨੂੰ ਧੱਕਾ ਦੇਤਾ, ਰੋਜ਼ ਹੀ ਉਹਨਾਂ ਨੇ ਪਰਚੇ ਕਟਾਉਣਾ। ਅਸੀਂ ਦੇਖਦੇ ਉਹਨੂੰ ਕੀ ਹੋਇਆ, ਅਸੀਂ ਕੋਰਟਾਂ 'ਚ ਗਵਾਹੀ ਦਿੰਦੇ ਵੀ ਇਹਦੇ ਇਹੋ ਜਿਹਾ ਕੁਛ ਹੋਇਆ ਹੀ ਨਹੀਂ ਹੋਇਆ ਸੀ, ਇਸ ਕਰਕੇ ਡਿੱਗਿਆ ਤਾਂ ਹੈ ਨਹੀਂ, ਐਵੇਂ ਥੋੜ੍ਹਾ ਹਵਾ 'ਚ ਕਹਿ ਦਿੰਦੇ ਅਸੀਂ। ਸੋ ਇਸ ਕਰਕੇ ਉਹ ਜਿਹੜੀਆਂ ਹੁਣ ਹਾਲਤ ਹਾਲਤ ਹੋਰ ਨੇ, ਸੋ ਇਹੋ ਜਿਹੀਆਂ ਗੱਲਾਂ ਇਹਨਾਂ ਨੇ ਹੋਰ ਪਾਤੀਆਂ ਹੋਣਗੀਆਂ ਚਾਰ। ਦੂਜੀ ਗੱਲ ਇਹ ਹੁੰਦੀ ਹੈ ਵੀ ਕਿਉਂਕਿ ਜਿਹੜਾ ਅੱਜ ਸਾਡਾ ਸਿਆਸਤਦਾਨ ਉਹ ਵੀ ਵਪਾਰੀ ਹੈ, ਤੇ ਜਿਵੇਂ ਉਹ ਵਪਾਰੀ ਫਰਿੱਜ ਵਾਲਾ ਕਰਦਾ ਹੈ, ਉਹ ਕਹਿੰਦਾ ਜੀ ਹੁਣ ਮੈਂ ਹੈਂਡਲ ਇਹਦਾ ਨਾ ਐ ਟੇਢਾ ਲਾਤਾ, ਹੁਣ ਇਹਦਾ ਮੈਂ ਫਰੀਜ਼ਰ ਉੱਤੇ ਦੀ ਬਜਾਏ ਥੱਲੇ ਲਾਤਾ, ਮੋਟਰ ਉੱਤੇ ਲਾਤੀ, ਉਹ ਬਸ ਐ ਰੰਗ ਜਾ ਬਦਲ ਕੇ, ਉਹਦਾ ਹੈਂਡਲ ਬਦਲ ਕੇ ਉਹ ਨਵੀਂ ਚੀਜ਼ ਵੇਚ ਰਿਹਾ। ਉਹ ਜਿਹਾ ਇਹਨਾਂ ਦਾ, ਇੱਕ ਅੱਧਾ ਉਹਨਾਂ ਦਾ ਕਰ ਦੋ, ਇੱਕ ਅੱਧੀ ਨਵੀਂ ਪਾ ਦੋ, ਫਿਰ ਕੋ ਸਾਡਾ।
ਫਿਰ ਕੀ ਕਈ ਵਿਖਾਵੇ ਵੀ ਐਂ ਕਰਦੇ ਨੇ ਪਾਸ ਵੀ ਹੋਣ ਦੀ ਵੀ ਕੀ ਠੱਗ ਸੰਭਾਵਨਾ ਕਰਦੇ। ਡਾਕਟਰ ਸਾਹਿਬ, ਜਿਵੇਂ ਕਿ ਪਿਛਲੇ ਵੀ ਖੜੇ ਆ ਅੱਧ ਵਿਚਾਲੇ, ਹੋਣ ਵਾਲਾ ਵੀ? ਉਹ ਤਾਂ ਉਹ ਇਹਨਾਂ ਕੋਲ ਤਾਂ ਪਾਸ ਹੋ ਹੀ ਜਾਣਾ ਹੈ। ਦੂਜੀ ਗੱਲ ਇਹ ਹੈ, ਗਵਰਨਰ ਤੇ ਨਿਰਭਰ ਕਰਦਾ ਹੈ ਇਹ ਬਿੱਲ ਜਿਹੜਾ ਹੈ, ਕਿਉਂਕਿ ਆਲ ਇੰਡੀਆ ਗੁਰਦੁਆਰਾ ਐਕਟ ਤਾਂ ਬਣਿਆ ਨਹੀਂ ਹੋਇਆ। ਹੂੰ ਇਹ ਸੂਬੇ ਦਾ ਹੀ ਕੰਮ ਹੈ ਹੂੰ ਕਾਨੂੰਨ ਅਮਨ ਦਾ। ਤੇ ਜਿਹੜੇ ਕਹਿੰਦੇ ਨੇ ਭਾਰਤੀ ਨਿਆਂ ਸੰਹਿਤਾ BNS, ਉਹਦੇ ਤਹਿਤ ਉਹ ਭਾਰਤ ਸਰਕਾਰ ਉਹ ਕਾਨੂੰਨ ਬਣਾਉਂਦੀ ਹੈ, ਪਰ ਸੂਬਿਆਂ ਨੂੰ BNS ਦੇ ਅਨੁਸਾਰ ਆਪਦੇ ਬਣਾਉਣ ਦਾ ਹੱਕ ਹੈ। ਜਿਹੜੀ ਪਹਿਲਾਂ CRPC IPC ਦੇਖ ਲਓ ਤੁਸੀਂ, ਪਈ ਹੈ ਮੇਰੇ ਕੋਲੇ, ਪਰ ਉਹਦੇ ਚ ਵੀ ਆ ਹਰਿਆਣੇ ਨੇ ਹੈ, ਪੰਜਾਬ ਨੇ ਆ, ਮੱਧ ਪ੍ਰਦੇਸ਼, ਆਪਦੇ ਸੂਬੇ ਦੇ ਕਾਨੂੰਨ ਤਾਂ ਬਣਾਇਆ ਜਾ ਸਕਦਾ, ਪਰ ਇਹ ਗਵਰਨਰ ਸਾਹਿਬ ਤੇ ਨਿਰਭਰ ਕਰਦਾ ਹੈ ਵੀ ਉਹਨੂੰ ਪਾਸ ਕਰ ਦਿੰਦੇ ਨੇ ਜਾਂ ਉਹਨੂੰ ਉੱਤੇ ਭੇਜ ਦਿੰਦੇ ਵੀ ਇਹ ਜੀ ਵੱਡਾ ਮਾਮਲਾ ਹੈ, ਰਾਸ਼ਟਰਪਤੀ ਸਾਹਿਬ ਕੋਲ ਜਾਏਗਾ ਕੋਈ ਨਾ ਕੋਈ, ਕਿਉਂਕਿ ਹੁੰਦੇ ਨੇ ਹਰ ਕਾਨੂੰਨ ਚ ਕਿਤੇ ਨਾ ਕਿਤੇ ਮੋਹਨ ਦਾ ਨੱਕ ਹੈ ਕਾਨੂੰਨ, ਤਾਂ ਉਹਨੂੰ ਜਿੱਧਰ ਮਰਜ਼ੀ ਮੋੜ ਲੈਂਦੇ ਨੇ। ਤੇ ਉਸ ਪੱਖੋਂ ਉੱਤੇ ਵੀ ਦੱਸਦਾ ਪਹਿਲਿਆਂ ਦਾ ਉੱਤੇ ਗਿਆ ਪਿਆ ਹੈ, ਉੱਤੇ ਗਾਹਾਂ ਉਹ ਹੁਣ ਹਾਲਾਂਕਿ ਸੁਪਰੀਮ ਕੋਰਟ ਨੇ ਫੈਸਲਾ ਕਰਿਆ ਹੈ ਉਹਦੇ ਉੱਤੇ ਵੀ ਨਹੀਂ ਜੀ ਇਹਦੇ ਹੱਕ ਖੋਲੇ। ਹੱਕ ਖੋਣ ਦਾ ਕੀ ਮਤਲਬ ਹੈ? ਤੁਸੀਂ ਬਿੱਲ ਨੂੰ ਜਾਂ ਪਾਸ ਕਰੋ ਜਾਂ ਰੱਦ ਕਰੋ, ਬਿਲਕੁਲ, ਜਾਂ ਵਾਪਸ ਭੇਜੋ। ਤੁਸੀਂ ਵਿੱਚ ਵਿਚਾਲਾ ਕਿਵੇਂ ਕਰਨਾ? ਇੱਕ ਕੇ ਕਰਨਾ ਹੁੰਦਾ ਉਹ। ਫਿਰ ਚਲੋ ਇਹ ਸਿਆਸਤਦਾਨ ਵੀ ਜਦ ਕਦੇ ਕਦੇ ਤਾਂ ਬਾਬੂਗਿਰੀ ਚੱਲ ਜਾਂਦੀ ਹੈ। ਜੇ ਸਿਆਸਤਦਾਨ ਰੋਜ਼ ਬਾਬੂਗਿਰੀ ਕਰਨ ਲੱਗ ਜਾਣ ਵੀ ਇਹਨੂੰ ਫਾਇਲ ਨੂੰ ਕੁੜੇ ਨਾਲ ਲਾ ਕੇ ਰੱਖੋ, ਫਿਰ ਦੇਖਾਂਗੇ। ਫਿਰ ਸਿਆਸਤ ਨਹੀਂ ਚੱਲਦੀ, ਬਾਬੂਗਿਰੀ ਤਾਂ ਫਿਰ ਵੀ ਚੱਲੀ ਜਾਂਦੀ ਹੈ, ਸਿਆਸਤ ਨਹੀਂ ਚੱਲਦੀ। ਸਿਆਸਤਦਾਨ ਇੱਕ ਸਟੇਟਸਮੈਨ ਹੁੰਦਾ ਹੈ। ਸੋ ਇਸ ਕਰਕੇ ਇਹਦੇ ਵਿੱਚ ਜਿਹੜਾ ਹੈਗਾ ਵੀ ਤੁਸੀਂ ਇੱਕ ਕਲਾਸ ਬਦਲਤੀ, ਤੁਸੀਂ ਸ਼ਬਦ ਬਦਲਤੇ, ਤੁਸੀਂ ਹੋਰ ਦੋ ਗੱਲਾਂ ਪਾਤੀਆਂ ਨਵੀਆਂ, ਉਹਦੇ ਨਾਲ ਇਹ ਨਹੀਂ ਆ ਵੀ ਉਹ ਬੜਾ ਨਵਾਂ ਹੋ ਗਿਆ ਕਾਨੂੰਨ ਚ। ਇਹ ਤਾਂ ਚਲੋ ਕਾਨੂੰਨ ਬਣਿਆ ਨਹੀਂ ਨਾ ਜੇ, ਕਾਨੂੰਨ ਬਣੇ ਹੋਇਆਂ ਚ ਵੀ ਤਰਮੀਮਾਂ ਹੁੰਦੀਆਂ ਰਹਿੰਦੀਆਂ ਨੇ। ਜੀ ਜੀ। ਕਿ ਜੇ ਕੋਈ ਸਰਕਾਰ ਕਿਸੇ ਨੇ ਕਾਨੂੰਨ ਬਣਾਇਆ ਹੀ ਹੈ, ਜਿਹੜੀ ਸਰਕਾਰ ਉਹ ਕੋਈ ਨਾ ਕੋਈ ਕਾਨੂੰਨ ਬਣਾਉਂਦੀ ਹੈ, ਜਦ ਉਹਦੇ ਚ ਕੋਈ ਦਿੱਕਤ ਆਊ ਉਹ ਸਰਕਾਰ ਵੀ ਬਦਲਾਅ ਕਰਦੀ ਹੈ, ਅਗਲੀਆਂ ਸਰਕਾਰਾਂ ਵੀ ਕਰਦੀਆਂ ਨੇ। ਕਾਂਗਰਸੀਆਂ ਸਰਕਾਰਾਂ ਵੇਲੇ ਬਿੱਲ ਬਣੇ ਹੋਏ ਨੇ ਕਈ, ਪੰਜਾਬੀ ਭਾਸ਼ਾ ਬਾਰੇ ਕੁਛ ਬਣਿਆ, ਉਹ ਕਾਂਗਰਸੀਆਂ ਸਰਕਾਰਾਂ ਨੇ ਬਦਲੇ ਵੀ ਨੇ। ਇਹ ਕੋਈ ਐ ਨਹੀਂ ਹੈ ਵੀ ਕੋਈ ਸਰਕਾਰ ਜਿਹੜੀ ਆ ਗਈ ਉਹ ਤਰਮੀਮ ਵੀ ਸਾਡੇ ਬਣਾਏ ਹੋਏ ਚ ਬਦਲਾਅ ਕਰ ਰਹੇ ਨੇ। ਇਹ ਸੋਚ ਹੀ ਮਾੜੀ ਆ ਅਕਾਲੀਆਂ ਦਾ, ਇਹ ਕਹਿਣਾ ਵੀ ਸਾਡਾ ਹੀ ਬਿੱਲ ਪੇਸ਼ ਕਰ ਰਹੇ ਨੇ, ਇਹ ਮੈਨੂੰ ਵੈਸੀ ਸੋਚ ਗਲਤ ਲੱਗੀ ਵੀ ਉਹ ਕਾਹਦੀ ਸਿਆਸਤ ਕੀ ਕਰਨਗੇ। ਤੁਹਾਡਾ ਬਣਾਇਆ ਬਿੱਲ ਪਾਸ, ਮੈਂ ਕਹਿੰਦਾ ਜਮਾਂ ਹੀ ਉਹ ਨਕਲ ਵੀ ਮਾਰ ਲੈਣ, ਫਿਰ ਕੀ ਹੋ ਗਿਆ? ਤੁਸੀਂ ਅੱਜ ਇਹ ਕਹਿੰਦੇ ਹੋ ਬਣਾਇਆ ਪੇਸ਼ ਕਰ ਰਹੇ ਨੇ, ਤੁਸੀਂ ਉਹ ਜਿਹੜਾ ਬਿੱਲ ਤੁਸੀਂ ਬਣਾਇਆ ਸੀ ਲੋਕਾਂ ਚ ਨਸ਼ਰ ਕਰ ਲਓ ਵੀ ਅਸੀਂ ਆਹ ਬਣਾਇਆ ਸੀ, ਉਹ ਤਾਂ ਪਾਸ ਹੋਇਆ ਨਹੀਂ ਅਜੇ। ਇਹ ਦੱਸ ਦੇਣ ਵੀ ਇਹਨਾਂ ਨੇ ਨਵਾਂ ਕਿਹੜਾ ਬਣਾਇਆ, ਇਹ ਤੋਂ ਕੀ ਵਾਧਾ ਕਰਿਆ, ਕੀ ਘਾਟਾ ਕਰਿਆ, ਕਿ ਕਿਵੇਂ ਪਾਸ ਕਰਾਉਣਗੇ। ਇਹ ਸਵਾਲ ਕਰਨ ਵਾਲਾ ਕਿ ਇਹ ਕਰਨ ਵਾਲਾ ਵੀ ਸਾਡੇ ਬਣਾਏ ਹੋਏ ਚ ਸੋਧਾਂ ਕਰਕੇ ਪੇਸ਼ ਕਰ ਰਹੇ ਨੇ। ਜੀ ਜੀ ਬਿਲਕੁਲ। ਇੱਥੋਂ ਸਿਆਸਤ ਦਾ ਪਤਾ ਲੱਗਦਾ ਹੈ ਵੀ ਸਾਡੀ ਸਿਆਸਤ ਲਗਾ ਕੇ ਨਾ ਗਿਆ, ਸਾਡੀ ਸੋਚ ਕਿੰਨੀ ਛੋਟੀ ਹੋ ਗਈ। ਤੁਸੀਂ ਕਹੋ ਵੀ ਆਹ ਬਿੱਲ ਅਸੀਂ ਪੇਸ਼ ਕਰਦੇ ਹਾਂ ਲੋਕਾਂ ਨੂੰ, ਪਹਿਲੀ ਗੱਲ ਜਿਹੜੀ ਹੁਣ ਸਰਕਾਰ ਲੈ ਕੇ ਆ ਰਹੀ ਹੈ ਇਹ ਦੱਸੇ ਇਹ ਤੋਂ ਬਦਲਾਅ ਕੀ ਕਰੇ ਨੇ, ਤਾਂ ਕਿ ਅਸੀਂ ਇਹ ਚਰਚਾ ਕਰ ਸਕੀਏ, ਸੋਚ ਸਕੀਏ। ਠੀਕ ਹੋ ਗਿਆ। ਦੂਜਾ ਵੀ ਸਾਡੇ ਵਾਲਾ ਤਾਂ ਉੱਥੇ ਪਾਸ ਹੋਇਆ ਨਹੀਂ, ਇਹ ਹੁਣ ਕਿਵੇਂ ਪਾਸ ਕਰਾਉਣਗੇ? ਦੂਜਾ ਇਹ ਦੱਸ ਦੇਣ। ਤੀਜਾ ਇਹ ਦੱਸ ਦੇਣ ਵੀ ਉਦੋਂ CRPC ਸੀ, IPC ਸੀ, CPC ਸੀ, ਹੁਣ ਉਹ ਬਦਲ ਕੇ ਭਾਰਤੀ ਨਿਆਂ ਸੰਹਿਤਾ, ਭਾਰਤੀ ਸਾਖਿਆ ਫਲਾਣਾ ਉਹ ਹੋ ਗਈ। ਉਹਦੇ ਵਿੱਚ ਕੁਝ ਬਦਲਾਅ ਵੀ ਹੋਏ ਨੇ, ਉਹਦੇ ਨਜ਼ਰ ਚ ਇਹਨਾਂ ਨੇ ਕੀ ਬਦਲਾਅ ਕਰੇ ਨੇ ਉਹ ਵੀ ਦੱਸਣ। ਆਹ ਸਵਾਲ ਸੀਗੇ ਜਿਹੜੇ ਕਰਨ ਵਾਲੇ ਸੀ, ਉਹ ਤਾਂ ਕਰਨ ਵਾਲੇ ਹੈ ਨਹੀਂ, ਰੱਖੇ ਨਹੀਂ। ਸੋ ਹੋਰ ਹੀ ਗੱਲਾਂ ਦੇ ਉੱਤੇ, ਕਿਉਂਕਿ ਕਰਨਾ ਤਾਂ ਕਿਸੇ ਨੇ ਵੀ ਨਹੀਂ ਨਾ, ਕਰਨਾ ਤਾਂ ਸਾਰਿਆਂ ਨੇ ਇੱਕੋ ਜਿਹਾ ਹੀ ਹੈ, ਉਹੋ ਜਿਹੀ ਕਿਸੇ ਨੇ ਉਹ ਇਹਦੇ ਵਿੱਚ ਇਹਨਾਂ ਦੀ ਉਹ ਹੈ, ਬਾਬੇ ਨੇ ਕਿਹਾ ਪੜ੍ਹ ਪੜ੍ਹ ਗੱਡੀ ਲੱਤੀਏ, ਪੜ੍ਹ ਪੜ੍ਹ ਕਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਦੇਖੇ ਇੱਕ ਗੱਲ ਹੋਰ ਹੋਂ ਮੈਂ ਚੱਕਣਾ ਚਾਕ। ਹੰਕਾਰ ਹੈ, ਜੇ ਉਸ ਦਿਲ ਤੋਂ ਦੋ ਗੱਲਾਂ ਇੱਕ ਗੱਲ ਵੀ ਸਮਝਣਾ ਹੈ ਤਾਂ ਫਾਇਦਾ ਹੈ, ਸਮਝਣਾ ਹੈ ਨਹੀਂ ਉਹ ਪਾਸ ਪਾਸ ਪਾਸ। ਸਾਡਾ ਜਿਹੜਾ ਬਿੱਲ ਉੱਥੇ ਪੇਸ਼ ਹੁੰਦਾ ਹੈ ਇਹ 15 ਦਿਨ ਪਹਿਲਾਂ ਇਹਨਾਂ ਕੋਲ ਸਾਰੀ ਭਾਸ਼ਾ ਜਾਣਾ ਚਾਹੀਦਾ, ਤੇ ਜੇ ਨਾ ਫਿਰ ਲੋਕਾਂ ਚ ਜਨਤਾ ਚ ਕਾਨੂੰਨ ਦਾ ਤੁਸੀਂ ਦੇਖੋ, ਤੁਸੀਂ ਰਾਏ ਦਿਓ ਆਪਣੀ,
ਆਉਂਦਾ ਨਹੀਂ ਸੈ ਬੀਜੇਪੀ ਭਾਵੇਂ ਉਹਨਾਂ ਨੇ ਬੰਦੇ ਰਾਏ ਦਿੰਦੇ ਨੇ ਵੀ 2 ਲੱਖ ਨੇ ਜੀ ਤੇ ਵੀ ਉਹ ਦਿੱਤੇ ਨੇ, 4 ਲੱਖ ਨੇ ਦਿੱਤੇ ਨੇ, 10 ਲੱਖ ਨੇ ਦਿੱਤੇ ਨੇ। ਸੋ ਇਹਨਾਂ ਨੇ ਨਾ ਮਰਿਆਦਾ ਫੋਲੋ ਕਰਦੇ, ਨਾ ਉਹਨਾਂ ਨੇ ਮਰਿਆਦਾ ਮੰਗੀ ਆ। ਅਕਾਲੀ ਦਲ ਨੇ ਇਹ ਨਹੀਂ ਕਿਹਾ ਵੀ ਇਹ ਬਿੱਲ ਯਾਰ ਪਹਿਲਾਂ ਦੇ ਦਿੱਤੇ ਲੋਕਾਂ ਨੂੰ, ਕਿਉਂਕਿ ਜਿਹੜਾ ਤਾਂ ਆਪ ਵੀ ਨਹੀਂ ਕਾਂਗਰਸਾਂ ਨੇ ਕਿਤੇ ਕਿਹਾ ਵੀ ਸਾਨੂੰ ਤਾਂ ਬਿੱਲ ਮਿਲੇ ਹੀ ਨਹੀਂ। ਸੋ ਇਸ ਕਰਕੇ ਇਹਨਾਂ ਦਾ ਸਾਰਾ ਕੰਮ ਹੀ ਇਹ ਹੈ ਵੀ ਜਿੱਦੇ ਤੁਸੀਂ ਆ ਗਏ ਉੱਤਰ ਕਾਟੋ ਮੈਂ ਚੜਾ, ਜਿੱਦੇ ਤੁਸੀਂ ਆ ਗਏ ਤੁਸੀਂ ਡੰਡਾ ਫੇਰੀ ਜਾਓ, ਜਿੱਦੇ ਅਸੀਂ ਆ ਗਏ ਅਸੀਂ ਡੰਡਾ ਫੇਰੀ ਜਾਈਏ। ਇਹ ਸਾਰੇ ਰਲੇ ਹੋਏ ਨੇ ਇਸ ਮਾਮਲੇ 'ਚ। ਇਹਨਾਂ ਦੀ ਲੜਾਈ ਸਿਰਫ ਕੁਰਸੀ ਮੰਨਣ ਦੀ ਲੜਾਈ ਹੈ, ਕੰਮ ਸਾਰੀ ਉਹੀ ਜੀ ਮੋਟੇ ਜਿਹੇ ਕਰਦੇ ਨੇ ਤੇ ਉਹਦੇ ਬਾਰੇ ਜਦ ਉਹੋ ਜਿਹੇ ਕੰਮ ਕਰਦੇ ਫਿਰ ਲੋਕਾਂ ਨੇ ਕੀ ਕਰਨਾ ਹੈ। ਤੇ ਬਾਬੇ ਨੇ ਕਿਹਾ ਬਸੰਤ ਰਾਗ ਦੇ ਵਿੱਚ, ਅੱਖਰ ਲਿਖੇ ਸਹੀ ਗਾਵਾਂ ਅਵਲ ਨਾ ਜਾਣਾ ਬਾਣੀ। ਇਹ ਜੋ ਕਿਸੇ ਨੇ ਤਿਰਤਾ ਪਾਈਆਂ ਨੇ, ਇੱਕ ਪਾਰਟੀ ਨੇ ਦੂਜੀ ਵੀ ਉਹੀ ਕਰਦੀ ਆ, ਤੀਜੀ ਵੀ ਉਹੀ ਕਰਦੀ ਆ, ਨਵਾਂ ਰਸਤਾ ਤੇ ਜਾਣਦੇ ਕੋਈ ਨਹੀਂ। ਇਸ ਕਰਕੇ ਲੋਕਾਂ ਦਾ ਆਧਾਰ ਕਿੱਥੋਂ ਹੋਣਾ। ਜੀ ਜੀ ਖੈਰ ਬੇਦਬੀਆਂ ਉੱਤੇ ਜਿਹੜੀ ਸਿਆਸਤ, ਕਹਿੰਦਾ ਭਾਵ ਕਿ ਬੇਦਬੀਆਂ ਦੇ ਇਰਦ ਗਿਰਦ ਸਾਰਾ ਪ੍ਰਸੰਗ ਤੇ ਅੱਜ ਸਦਨ ਵਿੱਚ ਗੂੰਜ ਗਹਿਮਾ ਗਹਿਮੀ ਕੀ ਇਹ ਬਿੱਲ ਕਿਵੇਂ ਪਾਸ ਹੋਏਗਾ, ਇਹਦੇ ਇਰਦ ਗਿਰਦ ਜਿਹੜੇ ਹੋਰ ਸਾਰੇ ਕਾਨੂੰਨੀ ਪੱਖ, ਇਤਿਹਾਸਕ ਪੱਖ, ਪਿਛੋਕੜ ਤੇ ਭਵਿੱਖ, ਇਹਦੇ ਇਰਦ ਗਿਰਦ ਬਹੁਤ ਕੁਝ ਜਿਹੜਾ ਸਾਡੇ ਦਰਸ਼ਕਾਂ ਸਨੇਹੀਆਂ ਸੰਗ ਸਾਂਝਾ ਕੀਤਾ ਹੈ। ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਡਾਕਟਰ ਸਾਹਿਬ, ਚੈਨਲ ਈ ਮਿਸ਼ਨ ਪੰਜਾਬੀ ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ। ਸ਼ੁਕਰੀਆ। ਈ ਮਿਸ਼ਨ ਪੰਜਾਬੀ।